जस्टी देख रहे हो मैं के पी सिंह टू द पॉइंट वी तुहाडा सब का स्वागत करता। 10 महीने हो गए किसान संघर्ष चलते हैं, 10 घंटे लिए बंद रखा गया। इस बंद का असर किन्ने सूबे में होया कि नहीं होया, यह साडा सवाल नहीं हैगा। ये सवाल जे असी पुछांगे तां इह सुनेहा खत्म हो जाएगा कि इस भारत बंद का सुनेहा की जाना चाहिए सी जां की दिता गया। असी इस करके ये पुछण की कोशिश कर रहे हैं कि जिहड़े 3 खेती कानून है वो आम जनता तक उन्हां दी आवाज़ पहुंची है, उन्होंने पता लग्या कि कल्ले किसानां दा अंदोलन नहीं गा, ये तुहाडे साडे सारयां लई अंदोलन हैगा। कि यह समझ आया जां सिर्फ इस नूं 5 सूबियां दीआं चोणां नाल जोड़ के ही देखा जा रहा जिवें साडा नैशनल मीडिया सानूं समझाउण दी कोशिश कर रहा है। वो ये समझाउण दी कोशिश कर रहा किसानां दा ट्रैक्टर ते चुनावी फैक्टर, इहो जिहे कई स्लोगन तुहाडे अगे रखे जा रहे हैं। तो असी यह 3 खेती कानूनां दा सवाल तुहाडे अगे रख रहे हैं कि 3 खेती कानूनां दे विचाले तुहानूं की समझ आ रहा, तुहाडे लई माड़ा की है, चंगा की है, तो सरकारां तक यह सुनेहा किन्ना गया। एक सरकार नहीं कह रहा, मैं सारियां सरकारां तक सुनेहा किन्ना गया, इस करके सवाल पूछ रहे हैं। 10 महीने 10 घंटे बंद, किस राह तुरिया, पर बड़ा सवाल इस डिबेट दे विच असी ये पूछ रहे हैं कि भारत बंद सियासी सिस्टम लई किहड़े बैरीकेड खड़े कर रहे हैं। असी इस सवाल पर बहस करा कि पैनल जो साढ़े नाल है उन्होंने तारफ करा तो उस बाद डिबेट शुरू कर दें। डॉक्टर पहला गर्ग, ये लंबे समय तो किसानों के हक में बोलते पे है, इन्ह 3 खेती कानून भी पढ़े हुए है, कला कला पॉइंट इन्हों याद है, तो ये गल करते हैं कि अखीरले जड़ा शख्स है जड़ा देश का उन्दे तक ये गल पहुँचनी चाहिए है, पर यह गल कि पहुँचती पई है भारत बंद के सदे की पहुँच आएगी, ये सवाल इन्होंने तो लाजमी होगा। डॉक्टर पहला गर्ग सर, बहुत स्वागत है सर थोड़ा। शुक्रिया जी। बाबा वसीम राजा भारतीय जनता पार्टी के स्पोक्सपर्सन है, इन्हों की धिर है जी केंद्र में वड्डी है, तो इन्होंने लगता है कि खेती कानून बिल्कुल सही है, तो इन पिछे पॉलिटिक्स है, तो इस पॉलिटिक्स करके किसान है जोड़े वो गुमराह किए जा रहे हैं। लगातार ये बयान देंगे किसानों को गुमराह किया गया, पर किसान कहते हैं सानू गुमराह कौन कर सकता है। ये वसीम राजा तो समझने की कोशिश करेंगे। वसीम राजा थोड़ा बहुत स्वागत है। अर्शप्रीत सिंह खड़ियाल, ये इंडियन नैशनल कांग्रेस के स्पोक्सपर्सन है, तो जल्दी जल्दी डिबेट्स में पार्टीसपेट करके वड्डियां पौड़ियां पहुँचते पे है, पर इन्हां दी धिर है जिहड़ी वो कित्थे खड़ी है। इन्हां दी धिर है जिहड़ी पंजाब दे विच सरकार है, तो वह कहिंदी है कि असी किसानां नूं हमायत करते हैं, पर इस हमायत दे नाल उन्हां नूं होर की करना चाहिए, ये सवाल इन्हां अगे जरूर खड़ा होगा, क्योंकि तकरीबन 12 विरोधी धिरां हैगियां वड्डियां जिहड़ियां खेती कानूनां दे मामले विच इन्हां नूं समर्थन तां दिंदियां किसानां नूं, पर वह करदियां की पईआं, सवाल तां इही है। खड़ियाल साहब तुहाडा बहुत स्वागत है। हरनेक सिंह, ये बंद विच शामिल रहे हैं भारतीय किसान यूनियन डकौंदा के नुमाइंदे है, इस वक्त भी उत्थे बैठे है जिथे ये बंद का असर है जिहड़ा वो देखिया गया, तो हुण जिहड़े धरने वो चुके गए हैं, क्योंकि 4 बजे तक धरने सीगे, 10 घंटे बंद रखे, तो हरनेक सिंह महमा नूं असीं उत्थे बिठा लिया। महमा साहब तुहाडा बहुत स्वागत है। तो सब तो पहला सवाल भी तुहानूं ही है हरनेक सिंह जी। हरनेक सिंह जी, तुसीं लोकां नूं दस सके पंजाब तो बाहर हरियाणे तो बाहर कि ये 3 खेती कानून है माड़े किन्ने हैं तो चंगे किन्ने हैं, तुम दस सके हो आम लोगों। हरनेक सिंह जी, केपी जी अज जिहड़ा भारत बंद का सदा सी, तुहानू पता होना कि दीआं रिपोर्टां शायद तुहाडे कोल आ गईआं हुण सारे भारत विचों, जिन्ना कु साडे कोल रिपोर्ट हैगी सी कि 2500 तो वध जगह ते जिहड़ा इहदा असर वेखण नूं मिलिआ, जिहड़ा सड़कां ते 2500 तो वध जगह ते, इस गल अपने आप ही यह सिद्ध कर दी है कि संयुक्त किसान मोर्चा पूरे भारत विच लोकां नूं यह गल जचाउण दे विच काबल रहा है, कामयाब रहा है कि यह जिहड़े 3 कानून ने यह कल्ले कु किसानां दे लई मारू नहीं गए, यह हर उस ढिड लई मारू ने जिहड़ा रोटी मंगदा। अज का जिहड़ा साडा बंद सी इहदा मकसद भी यही सी कि जिहड़ा भंडी प्रचार केंद्र की सरकार कर रही है, ये कोल कल्ले पंजाब दा है जां मुट्ठी भर किसानां दा जां हरियाणे दा है, ये सिद्ध कर दिता अज्ज दे कोल ने कि गुमराह कुन प्रचार है, झूठ मार रहे ने, यह जिहड़ा संघर्ष अज्ज पूरे भारत दा है। ठीक है, हरनेक सिंह मामा वापस आउंदा। डॉक्टर पहला गर्ग, जिवें हरनेक सिंह मामा हरण कीता कि यह स्पष्ट किया कि यह जिहड़ा केला खेती कानून वाला मुद्दा है वह कल्ले किसानां दा मुद्दा नहीं हैगा, जन जन लई मुद्दा हैगा। मेरा सवाल है डॉक्टर गर्ग तुहानूं, यह किसानां दा भारत बंद है जां किसानां लई बंद है? डॉक्टर गर्ग मेरी आवाज़ पहुँच रही तुहाडे तक?
ਤੁਹਾਡੇ ਸਵਾਲ ਦਾ ਸੈਕੰਡ ਪਾਰਟ ਕਲੀਅਰ ਨਹੀਂ ਹੋਇਆ। ਹਾਂਜੀ ਹਾਂਜੀ, ਮੈਂ ਕਹਿ ਰਿਹਾ ਸੀਗਾ ਵੀ ਦੁਬਾਰਾ ਜਿਵੇਂ ਹਰਨੇਕ ਸਿੰਘ ਮਹਿਮਾ ਹਰੀ ਕਹਿ ਰਿਹਾ, ਮੇਰਾ ਸਵਾਲ ਇਹ ਹੈ, ਇਹ ਕਿਸਾਨਾਂ ਦਾ ਭਾਰਤ ਬੰਦ ਹੈ ਜਾਂ ਕਿਸਾਨਾਂ ਲਈ ਭਾਰਤ ਬੰਦ ਕੀਤਾ ਗਿਆ? ਇਹ ਦੋਨਾਂ ਵਾਸਤੇ ਹੈ, ਕਿਸਾਨਾਂ ਦਾ ਵੀ ਹੈ ਤੇ ਕਿਸਾਨਾਂ ਲਈ ਵੀ ਹੈ, ਤੇ ਕਿਸਾਨਾਂ ਲਈ ਨਹੀਂ ਬਲਕਿ ਜਨਤਾ ਲਈ ਹੈ ਭਾਰਤ ਬੰਦ ਇਹ। ਉਹਦੇ ਚੋਂ ਕਿਸੇ ਨੂੰ ਸਮਝ ਆਵੇ ਘੱਟ ਆਵੇ, ਕਿਸੇ ਨੂੰ ਵੱਧ ਆਵੇ, ਕਿਉਂਕਿ 140 ਕਰੋੜ ਦੀ ਜਨਤਾ ਤੱਕ ਪਹੁੰਚਣਾ, ਉਹ ਤਾਂ ਜਦ ਸਾਡੀਆਂ ਚੋਣਾਂ ਹੁੰਦੀਆਂ ਨੇ ਖਾਸ ਕਰਕੇ ਲੋਕ ਸਭਾ ਦੀਆਂ, ਉਦੋਂ ਸਭ ਤੋਂ ਜ਼ਿਆਦਾ ਸਰਗਰਮੀ ਹੁੰਦੀ ਹੈ। ਓਡੀ ਸਰਗਰਮੀ ਹੋਰ ਕਿਸੇ ਵੀ ਐਕਟੀਵਿਟੀ 'ਤੇ ਨਹੀਂ ਹੁੰਦੀ। ਉਸ ਵਕਤ ਵੀ ਅਸੀਂ ਦੇਖਦੇ ਹਾਂ ਵੀ ਕਿੰਨੇ ਕੁ ਤੱਕ ਮੈਸੇਜ ਪਹੁੰਚਦਾ, ਅਤੇ ਕਈ ਪੜ੍ਹੇ ਲਿਖਿਆਂ ਨੂੰ ਸੱਚੀ ਮੁੱਚੀ ਮੈਂ ਸੁਣਦੇ ਚੰਗੇ ਪੜ੍ਹੇ ਲਿਖਿਆਂ ਨੂੰ ਵੀ ਇਹ ਜੀ ਵੋਟਾਂ ਫਿਰ ਪੰਜਾਬ ਦੀਆਂ ਨੇ, ਮਤਲਬ ਉਹਨਾਂ ਨੂੰ ਇੰਨੀ ਵੀ ਗੱਲ ਕਲੀਅਰ ਨਹੀਂ ਹੁੰਦੀ, ਕਿਉਂਕਿ ਕਮਿਊਨੀਕੇਸ਼ਨ, ਫਿਰ ਉਹਨੂੰ ਅੰਡਰਸਟੈਂਡ ਕਰਨਾ, ਫਿਰ ਉਹਨੂੰ ਅੰਡਰਸਟੈਂਡ ਕਰਕੇ ਸਮਝਣਾ ਵੀ ਹਾਂ ਇਹ ਹੋ ਸਕਦਾ, ਫਿਰ ਆਹ ਪਾਰਟੀ ਕਾਫੀ ਲੈਵਲ ਨੇ ਕਮਿਊਨੀਕੇਸ਼ਨ ਦੇ, ਵਾਰਤਾਲਾਪ ਦੇ। ਪਰ ਇੱਕ ਗੱਲ ਪੱਕੀ ਹੈ ਜੋ ਇਹਨਾਂ ਨੇ ਕਿਸਾਨ ਨੇਤਾ ਨੇ ਕਹੀ ਹੈ ਕਿ ਇਹ ਕੇਵਲ ਕਿਸਾਨਾਂ ਦੇ ਉੱਤੇ ਹਮਲਾ ਨਹੀਂ ਹੈ, ਇਹ ਹਰ ਵਿਅਕਤੀ ਦੇ ਉੱਤੇ ਹਮਲਾ ਹੈ, ਕਿਉਂਕਿ ਉਹਦੀ ਰੋਟੀ ਦਾ ਸਵਾਲ ਵੱਡਾ ਹੈ, ਪਰ ਰੋਟੀ ਦੇ ਨਾਲ ਰੋਜ਼ੀ ਵੀ ਜਾ ਰਹੀ ਹੈ। ਅਜੇ ਰੋਜ਼ੀ ਸਾਡੇ ਅਰਥ ਸ਼ਾਸਤਰੀ ਆਮ ਬੰਦੇ ਦੀ ਫਿਕਸ ਨਹੀਂ ਕਰ ਰਹੇ, ਕਿਸਾਨਾਂ ਦੇ ਵਾਰ ਵਾਰ ਜ਼ਰੂਰੀ ਵਸਤਾਂ ਦੇ ਕਾਨੂੰਨ 'ਤੇ ਗੱਲ ਕਰਨ ਤੋਂ ਬਾਅਦ ਸਾਡੇ ਜਿਹੜੇ ਅਰਥ ਸ਼ਾਸਤਰੀ ਨੇ ਉਹਨਾਂ ਨੂੰ ਇਹ ਮੰਨਣਾ ਤਾਂ ਪੈ ਗਿਆ ਕਿ ਜਿਹੜੇ ਕਿਸਾਨਾਂ ਦੇ ਸਮਰਥਕ ਵੀ ਨੇ ਕਿ ਹਾਂ ਇਹ ਲੋਕਾਂ ਦੀ ਰੋਟੀ ਖੋਲ੍ਹੇਗਾ, ਪਰ ਅਜੇ ਤੱਕ ਇਹ ਗੱਲ ਵਿਸਤਾਰ ਨਾਲ ਨਹੀਂ ਲੋਕਾਂ ਦੇ ਮਨ 'ਚ ਗਈ ਕਿ ਲੋਕਾਂ ਦੀ ਰੋਜ਼ੀ ਵੀ ਖੋਏਗਾ। ਸੋ ਰੋਟੀ ਅਤੇ ਰੋਜ਼ੀ ਖੋਣ ਵਾਲਾ, ਕਿਸਾਨ ਦੀਆਂ ਫਸਲਾਂ ਅਤੇ ਨਸਲਾਂ ਖੋਣ ਵਾਲਾ, ਜ਼ਮੀਨ ਖੋਣ ਵਾਲੇ ਕਾਨੂੰਨ ਨੇ। ਪਰ ਇਹ ਬਹੁਤ ਹੱਦ ਤੱਕ ਕਿਵੇਂ ਚਲੇ ਗਏ, ਮੈਂ ਇੱਕ ਛੋਟੀ ਜਿਹੀ ਗੱਲ ਕਰਕੇ, ਕਿਉਂਕਿ ਆਪਾਂ ਲੰਬਾ ਨਹੀਂ ਕਰਨਾ ਗੱਲ ਨੂੰ, ਅੱਜ ਜਿੰਨੇ ਥਾਂ 'ਤੇ ਮੈਂ ਬੋਲਦੇ ਦੇਖਿਆ ਸਧਾਰਨ ਬੀਬੀਆਂ ਨੂੰ, ਸਧਾਰਨ ਨੌਜਵਾਨਾਂ ਨੂੰ, ਛੋਟੇ ਲੀਡਰਾਂ ਨੂੰ, ਇਹਨਾਂ ਦਿਆਂ ਨੂੰ, ਵੱਡੇ ਲੀਡਰਾਂ ਨੂੰ ਤਾਂ ਪਤਾ ਹੀ ਹੈ ਸਾਰਾ ਕੁਛ, ਵੱਖ ਵੱਖ ਥਾਂ ਦੇ ਉੱਤੇ ਜਿਵੇਂ ਉਹਨਾਂ ਨੇ ਮੁਸਤੈਦੀ ਨਾਲ ਇਸ ਸੰਬੰਧ ਨੂੰ ਸ਼ਾਂਤ ਰਹਿ ਕੇ ਵੀਰ ਭਾਈ ਦੇ ਨਾਲ ਬਿਨਾਂ ਕੋਈ ਰੋਹ ਪਾਏ, ਬਿਨਾਂ ਕੁਛ ਕਰੇ, ਮੋਗੇ ਦੇ ਵਿੱਚ ਪੁਲਿਸ ਦਾ ਜਿਹੜਾ SHO ਸੀ ਜ਼ਿਆਦਤੀ ਕਰ ਰਿਹਾ ਸੀ ਰੇਲਵੇ ਲਾਈਨ 'ਤੇ, ਐਂ ਥਾਣੇਦਾਰੀ ਦਿਖਾ ਰਿਹਾ ਸੀ ਵੀ ਮੈਂ ਆ ਦੇਖਾਂਗਾ 7 ਵਜੇ ਤੋਂ ਪਹਿਲਾਂ। ਉਹਨਾਂ ਫਿਰ ਕਿਹਾ ਕੋਈ ਨਹੀਂ ਯਾਰ 6:35 ਤਾਂ ਹੋ ਹੀ ਗਏ ਨੇ, 7 ਵੀ ਵੱਜ ਜਾਂਦੇ ਨੇ, ਹਾਲਾਂਕਿ 6 ਵਜੇ ਦੀ ਕਾਲ ਸੀ ਕਿਸਾਨ ਅੰਦੋਲਨ ਦੀ, 6 ਤੋਂ 4। ਸੋ ਇਸ ਗੱਲ ਦੇ ਬਾਵਜੂਦ ਕਿ ਉਸ ਨੇ ਧਮਕੀਆਂ ਦਿੱਤੀਆਂ, ਇਸ ਨਾਲ UP 'ਚ ਕਨੇ MP ਨੇ ਧਮਕੀ ਦਿੱਤੀ, ਕਹਿੰਦਾ ਮੈਂ ਤਾਂ 2 ਮਿੰਟਾਂ 'ਚ ਇਹਨਾਂ ਨੂੰ ਸਿੱਧਾ ਕਰ ਦੂੰ। ਉਹਨੂੰ ਵਿਚਾਰੇ ਨੂੰ ਪਤਾ ਨਹੀਂ ਵੀ 2 ਮਿੰਟਾਂ 'ਚ ਸਿੱਧਾ ਕਰਨ ਵਾਲੇ ਤੇਰੇ ਵਰਗੇ ਨਾ ਕਈ ਕਹਿ ਚੁੱਕੇ ਨੇ, ਸਿੱਧਾ ਸੁੱਧਾ ਕੋਈ ਨਹੀਂ ਕਰ ਸਕੇ, ਉਹ ਆਪਣੀ ਕਬਰ ਵਾਲੀ ਗੱਲ ਹੀ ਕਰਦੇ ਰਹੇ ਨੇ। ਸੋ ਇਹ ਗੱਲ ਜਿਹੜੀ ਹੈ, ਜਦ ਆਮ ਲੋਕਾਂ 'ਚ, ਜਨ ਜਨ 'ਚ, ਪੰਜਾਬ ਦੇ ਜਿਹੜੇ ਮਰਜ਼ੀ ਲੈ ਲਓ, ਹਰਿਆਣੇ ਦਾ ਲੈ ਲਓ, UP ਦੇ, ਤਾਂ ਜਿੱਥੇ ਤੁਸੀਂ ਕਿਸਾਨਾਂ ਨਾਲ ਗੱਲ ਕਰਦੇ ਹੋ ਉੱਥੇ ਹੀ ਕਹਿੰਦੇ ਵੀ ਠੂਹਿਆਂ ਦੀ ਡਰ ਜਾਂਦੀ ਸੀ, ਕਹਿੰਦਾ ਜੀ ਕਿਹੜਾ ਜ਼ਿਆਦਾ ਡੰਗ ਮਾਰਦਾ, ਕਹਿੰਦਾ ਜਿਹਦੀ ਮਰਜ਼ੀ ਪੂਛ ਨੂੰ ਹੱਥ ਲਾ ਲੈ, ਡੰਗ ਉੱਡਾ ਹੀ ਮਾਰੂ। ਸੋ ਕਿਸਾਨਾਂ ਨੇ ਬਹੁਤ ਵੱਡੀ ਐਜੂਕੇਸ਼ਨ ਕਰਤੀ ਹੈ ਕਿ ਬਿਲ ਦੇਸ਼ ਵਾਸਤੇ, ਜਨਤਾ ਵਾਸਤੇ ਇਹ ਕਿੰਨੇ ਘਾਤਕ ਨੇ, ਸਾਡੇ ਦੇਸ਼ ਦੀ ਪ੍ਰਭੂਸੱਤਾ ਵਾਸਤੇ। ਠੀਕ। ਵਸੀਮ ਰਾਜਾ ਜੀ, ਤੁਹਾਡੀ ਪਾਰਟੀ ਨੂੰ ਇਹ ਸਮਝ ਹੈ ਇਹ ਖੇਤੀ ਕਾਨੂੰਨ ਘਾਤਕ ਹੈ, ਜਾਂ ਤੁਹਾਡੀ ਪਾਰਟੀ ਨੂੰ ਇਹ ਸਮਝ ਇਸ ਕਰਕੇ ਨਹੀਂ ਹੈਗੀ ਕਿਉਂਕਿ ਤੁਸੀਂ ਚਾਹੁੰਦੇ ਹੋ ਕਿ ਕਾਰਪੋਰੇਟਸ ਵਾਲੀ ਸਮਝ ਤੁਹਾਨੂੰ ਰਵੇ? ਵਸੀਮ ਰਾਜਾ APG ਜੀ, ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹੂੰਗਾ ਕਿ ਜਦੋਂ ਅੱਜ ਇਸ ਅੰਦੋਲਨ ਨੂੰ 10 ਮਹੀਨੇ ਹੋ ਗਏ, ਤੇ 10 ਮਹੀਨੇ ਪਹਿਲਾਂ ਜਦੋਂ ਅੰਦੋਲਨ ਸ਼ੁਰੂ ਹੋਇਆ ਸੀ, ਤੇ ਰਕੇਸ਼ ਟਿਕੈਤ ਜੀ ਦਾ ਇਹ ਬਿਆਨ ਆਇਆ ਸੀ, ਜੇ ਸਰਕਾਰਾਂ ਨਾਲ 1 ਜਾਂ 2 ਗੇੜ ਦੀਆਂ ਬੈਠਕਾਂ ਸੀ, ਉਦੋਂ ਉਹਨਾਂ ਨੇ ਸਪਸ਼ਟ ਕਰਤਾ ਸੀ ਕਿ ਵੀ ਇਹ ਅੰਦੋਲਨ ਜਿਹੜਾ ਲੰਬਾ ਜਾਏਗਾ, ਇਟਸ ਮੀਨ ਕਿ 2022 ਇਲੈਕਸ਼ਨਾਂ ਤੱਕ ਤੋਂ ਵੀ ਅੱਗੇ ਜਾ ਸਕਦਾ, ਉਹਨਾਂ ਨੇ ਕਹਿਤਾ ਸੀ। ਇਹਦਾ ਇਸ ਬਿਆਨ ਦਾ ਮਤਲਬ ਤੁਸੀਂ ਸਮਝ ਰਹੇ ਹੋ, ਅਜੇ ਗੱਲ ਸ਼ੁਰੂ ਹੋ ਰਹੀ ਸੀ, ਗੱਲ ਹੋਣੀ ਸੀ ਸਰਕਾਰ ਨਾਲ, ਇਹਨਾਂ ਨੂੰ ਦੂਰਦਰਸ਼ਿਤਾ ਦਿਖ ਰਹੀ ਸੀ ਕਿ ਵੀ ਸਰਕਾਰ ਜਿਹੜੀ ਆ 2022 ਤੱਕ ਸੰਘਰਸ਼ ਕਰਾਂਗੇ। ਇਹਦਾ ਮਤਲਬ ਇਹੀ ਆ ਕਿ ਬਈ ਜਦ 5 ਰਾਜਾਂ ਦੇ ਇਲੈਕਸ਼ਨ ਨੇ ਦੇਸ਼ ਦੇ ਵਿੱਚ, ਪੰਜਾਬ ਦਾ ਇਲੈਕਸ਼ਨ ਆ, ਇਸ ਇਲੈਕਸ਼ਨ ਨੂੰ ਲੈ ਕੇ, 50 ਸਟੇਟਾਂ ਦੇ ਇਲੈਕਸ਼ਨ ਨੂੰ ਲੈ ਕੇ ਇਹ ਮਾਹੌਲ ਕ੍ਰੀਏਟ ਕਰਾ ਕੀਤਾ ਜਾ ਰਿਹਾ। ਮੈਂ ਇੱਕ ਸਪਸ਼ਟ ਗੱਲ ਕਰਦਾ ਕਿ ਜਦੋਂ ਇਹ ਕਾਨੂੰਨ ਸੁਪਰੀਮ ਕੋਰਟ ਨੇ 2.5 ਸਾਲਾਂ ਵਾਸਤੇ ਮੁਲਤਵੀ ਕਰਤਾ, ਦੇਸ਼ ਦੇ ਵਿੱਚ ਕਾਨੂੰਨ ਲਾਗੂ ਨਹੀਂ ਆ, ਸਰਕਾਰ ਕਹਿ ਰਹੀ ਆ ਆਪਣੀ ਜਾਣਕਾਰੀ ਕਰੈਕਟ ਕਰੋ, ਹਾਂ ਕਿ ਭੀ ਸਰਕਾਰ ਕਹਿ ਰਹੀ ਆ ਕਿ ਬਈ ਜਦੋਂ ਆਪਾਂ ਮਿਲ ਬੈਠ ਕੇ ਗੱਲ ਕਰਾਂਗੇ, ਬੈਠ ਕੇ ਗੱਲ ਕਰੋ, ਵਿਚਾਰ ਕਰੋ, ਇਹ ਰੋਡ ਤੇ ਬੈਠਣਾ ਧਰਨੇ ਦਾ ਮਸਲੇ ਦਾ ਹੱਲ ਨਹੀਂ ਨਿਕਲਣਾ।
फिर अंदोलन किस गल का जो कानून लागू भी है नहीं, उस तो बाद भी अंदोलन। अज तुम देखा होना पूरे देश के दे जिथे जिथे गैर बीजेपी सरकार ने उस जगह पर ही इस अंदोलन का प्रभाव ज्यादा रहा। जिन्हें भी गैर बीजेपी पार्टी सरकार एंटी बीजेपी पार्टी जिन्या भी है उन्होंने अपना झंडा छड़ के किसानों का झंडा फड़ लिया। उन्होंने तो यह लग रहा कि मुद्दा कोई नहीं, किसानों का झंडा फड़ लो, इस कारण मोदी का विरोध हो सकता, देश की सरकार का विरोध हो। ठीक वसीम राजा जी, जो गैर बीजेपी लोग है उन्होंने देश चो कढ़ दिए। मैं ये नहीं कहता गैर बीजेपी लोग है उन्होंने देश चो कढ़ दो, बट इस अंदोलन जे आप कहते ना राष्ट्रव्यापी अंदोलन हो गया, पूरे देश से प्रभाव हो गया, पूरा देश बंद हो गया, पूरा देश अज बंद नहीं होया। बहुत सारे स्टेटा दे विच काम होए ने, सड़कां खुलियां रहियां। सर मैं तो पहले ही किया सर, मेरा सवाल ही नहीं आ गया है सर, मैं पहले ही किया, मेरा मैं पहले ही किया, डिबेट ही इससे हो रही है। वसीम राजा जी, वसीम राजा जी, वसीम राजा जी, डिबेट ही इससे हो रही है। असर किन्ना होया, बंद असर किन्ना होया, कितने बंद रहा, कितने, मेरा सवाल ही नहीं सर, ये मेरा सवाल ही नहीं, मैं सवाल ही नहीं कर रहा सर। वसीम राजा जी, मैंने पता तुम सारा डिबेट लैके उत्थे जानी है, मैं नहीं लैके जाना चाहता ना उत्थे। मैं छोटा ब्रेक ब्रेक लूंगा, ब्रेक तो वापस आऊँगा, कांग्रेस का व्यू पॉइंट भी लेना है। 10 महीने 10 घंटे बंद, किस सुरा तुरै भारत। मैं भारत वाला सवाल इस करके कर रहा क्योंकि भारत कहें किनू है, न्यू इंडिया किनू कहते हैं, डिजिटल इंडिया किनू कहते हैं, सोशल मीडिया जो ट्रेंड करता पाया, ग्लोबली तीजे नंबर पर पहुंचा, नंबर वन इंडिया में ट्रेंड कर रहे, मतलब की है कि सोशल मीडिया तो अंदाजा लाया जाए, जां सड़कों तो अंदाजा लाया जाए, जां इस तो अंदाजा लगाया जाए तो कितने कितने आवाजाही ठप रही, कितने कितने लोग परेशान हुए। नहीं, अंदाजा इस तो लाया जाना चाहिए था कि सरकार नू ए समझ आया, मैं एक सरकार की गल नहीं कर रहा, मैं सारिया सरकार की गल कर रहा जिहड़े सूबे में बैठे, उन्होंने समझ आया कि फैडरल स्ट्रक्चर का मुद्दा भी है। वापस आ रहा भारत बंद सियासी सिस्टम लिए कि बैरीकेड खड़े कर रहे। अर्शवी खड़ियाल, की तुहानू लगता कि ये जो संघर्ष है वह इस पूरे पोलिटिकल सिस्टम नू ए दसन लई तैयार खड़ा है कि हुण तुहाडे ते विश्वास नहीं रहा, यह सारिया सियासी धिरां ते विश्वास नहीं रहा, ये लोग है जिहड़े आप मुहारे खड़े हो गए है, सारिया जथेबंदियां ने नाल खड़िया हो गई हैं, इस करके इस पोलिटिकल सिस्टम दे अगे वो बैरीकेड खड़े हो रहे जिहड़े अज समझ नहीं आ रहे। मिस्टर खड़ियाल, पोलिटिकल सिस्टम कहना जा सारी सियासी दा रेफरेंस देना गलत होगा क्योंकि बीजेपी ही इकलौती पार्टी है जिहड़ी इहनूं लैके आई है, मेजोरिटी उहनां कोल सीगी। दूजी गल इह कह रहे सुप्रीम कोर्ट ने उहनूं स्टॉल कीता होया, इह इंपासे जिहड़ा हैगा इह टैंपरेरी है, पहली गल तां इह इंप्लीमेंटेशन रुकी है, कानून रद्द नहीं होए, उह तुसीं कर सकते हो, ते जदों करोगे उदों किसान उठणगे। ਤੁਹਾਨੂੰ ਇੰਨੀ ਸ਼ਰਮ ਹੋਣੀ ਚਾਹੀਦੀ ਹੈ ਕਿ 700 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ, 10 ਮਹੀਨਿਆਂ ਤੋਂ ਵੱਧ ਹੋ ਗਏ, ਮੋਦੀ ਸਾਹਿਬ ਨੇ ਇੱਕ ਟਵੀਟ ਨਹੀਂ ਕੀਤਾ, ਇੱਕ ਸ਼ਬਦ ਨਹੀਂ ਬੋਲਿਆ। ਉੱਥੇ ਜਾ ਜਦੋਂ US ਵੀ ਗਏ ਉੱਥੇ ਵੀ ਕਿਸਾਨਾਂ ਨੇ ਨਾਰੇ ਲਾਏ ਵਾਪਸ ਜਾਓ, ਕਿਸਾਨ ਸ਼ਹੀਦ ਹੋਏ, ਤੁਸੀਂ ਕੁਛ ਨਹੀਂ ਕੀਤਾ। ਹਜੇ ਵੀ ਮੋਦੀ ਸਾਹਿਬ ਕੁਛ ਨਹੀਂ ਬੋਲਦੇ, ਤਾਂ ਮੈਂ ਸਮਝਦਾ ਹਾਂ ਕਿ ਉਹਨਾਂ ਨੂੰ ਪਰਵਾਹ ਨਹੀਂ ਅੰਨਦਾਤਾ ਦੀ। ਦੂਜੀ ਗੱਲ, ਪੂਰੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੇ, ਸਿੱਧੂ ਸਾਹਿਬ ਨੇ, ਰਾਹੁਲ ਗਾਂਧੀ ਜੀ ਨੇ, ਹਰੇਕ ਸਟੇਟ ਜਿੱਥੇ ਵੀ ਕਾਂਗਰਸ ਦੀ ਸਿਗਨੀਫਿਕੈਂਸ ਹੈਗੀ ਹੈ, ਹਰੇਕ ਵਰਕਰ ਕਾਂਗਰਸ ਦਾ ਭਾਰਤ ਬੰਦ ਨੂੰ ਸਪੋਰਟ ਕਰ ਰਿਹਾ, ਪੀਸਫੁਲੀ ਇਹਨੂੰ ਸਪੋਰਟ ਕੀਤਾ ਜਾ ਰਿਹਾ। ਦੂਜੀ ਗੱਲ ਇਹ ਹੈ ਕਿ ਅਸੀਂ ਮੇਕ ਸ਼ੋਰ ਕੀਤਾ ਕਿ ਜਿਹੜੀ ਡਿਮਾਂਡ ਹੈ ਕਿਸਾਨਾਂ ਦੀ ਉਹਨੂੰ ਹਰੇਕ ਪੋਡੀਅਮ ਤੇ, ਹਰੇਕ ਪਲੇਟਫਾਰਮ ਤੇ ਉਹਨੂੰ ਵੋਇਸ ਕੀਤਾ ਜਾਵੇ, ਚਾਹੇ ਉਹ ਇਹ ਹੋਵੇ ਕਿ MSP ਦੀ ਲੀਗਲ ਗਾਰੰਟੀ ਹੋਵੇ, ਫਾਰਮ ਲਾਸ ਵਾਪਸ ਲੈਣੇ ਹੋਣ, ਜਾਂ ਜਿਹੜੇ ਕੇਸ ਕੀਤੇ ਉਹਨਾਂ ਨੂੰ ਵਾਪਸ ਲੈਣਾ ਹੋਵੇ। ਮੋਦੀ, ਪ੍ਰਧਾਨ ਮੰਤਰੀ ਮੋਦੀ CM ਮੋਦੀ ਦੇ ਖਿਲਾਫ਼ ਬੋਲ ਰਿਹਾ, ਤੁਸੀਂ ਚੀਜ਼ ਦੇਖੋ। ਮੋਦੀ ਸਾਹਿਬ ਜਦੋਂ ਮੁੱਖ ਮੰਤਰੀ ਸੀਗੇ ਉਹਨਾਂ ਨੇ ਲਿਖ ਹੀ ਦਿੱਤਾ ਸੀਗਾ ਕਿ ਤੁਸੀਂ ਕ੍ਰਿਸ਼ੀ ਜਿਹੜੇ MSP ਹੈ ਇਹਨੂੰ ਲੀਗਲ ਗਰੰਟੀ ਬਣਾਓ। ਇਹਨਾਂ ਨੇ 2014 ਦੇ ਵਿੱਚ ਲੈਂਡ ਐਕੁਜ਼ੀਸ਼ਨ ਆਰਡੀਨੈਂਸ ਲਿਆ ਕੇ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਇਹ ਪਹਿਲੀ ਵਾਰ ਨਹੀਂ ਕਰ ਰਹੇ। ਦੂਜੀ ਗੱਲ, ਇਹ ਕਹਿ ਰਹੇ ਹੈ ਆਪਣਾ ਕਿ ਬੜਾ ਇਹਦਾ ਫਾਇਦਾ ਹੈ, ਬੜਾ ਆ ਹੈ, ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਐਫੀਡੇਵਿਟ ਟੈਂਡਰ ਕੀਤਾ ਹੋਇਆ 2015 ਦੇ ਵਿੱਚ, ਉਹਦੇ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਜੇ ਕਿਸਾਨਾਂ ਨੂੰ MSP ਦੀ ਗਰੰਟੀ ਦੇ ਦਾਂਗੇ ਪ੍ਰੋਡਿਊਸ ਤੇ, ਤਾਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਹੈ ਉਹ ਆਪਣਾ ਡਿਸਟੋਰਟ ਕਰ ਦੂਗੀ ਜਿਹੜੀ ਮੰਡੀਆਂ ਉਹਨਾਂ ਨੂੰ, ਤਾਂ ਕਰਕੇ ਨਹੀਂ ਦੇਣਾ ਚਾਹੀਦਾ। ਇਹ ਤਾਂ ਇਹਨਾਂ ਦੀ ਗੱਲ ਕਹੀ ਹੋਈ ਹੈ ਸੁਪਰੀਮ ਕੋਰਟ ਦੇ ਵਿੱਚ, ਦੇ ਕੈਨੋਟ ਰਿਫਿਊਜ਼ ਦੈਟ। ਅਗਲੀ ਗੱਲ, ਇਹਨਾਂ ਨੇ, ਇਹਨਾਂ ਦੀ ਸਰਕਾਰ ਪਹਿਲੀ ਸਰਕਾਰ ਹੈ ਪੂਰੇ 70 ਸਾਲਾਂ ਦੇ ਵਿੱਚ ਜਿਹਨੇ ਐਗਰੀਕਲਚਰ ਤੇ ਟੈਕਸ ਲਾਇਆ। ਟੈਕਸ ਲਾਇਆ ਕਿਵੇਂ? ਵਾਇਆ GST, ਟਰੈਕਟਰਾਂ ਤੇ, ਸੀਡਸ ਤੇ, ਪੈਸਟੀਸਾਈਡਸ ਤੇ, ਫਾਰਮ ਇਕੁਇਪਮੈਂਟਸ ਤੇ, ਉਹਨਾਂ ਨੂੰ ਵੀ ਨਹੀਂ ਬਖਸ਼ਿਆ। ਇਹ ਕਹਿੰਦੇ ਸੀ ਕਿਸਾਨਾਂ ਦੀ ਆਮਦਨੀ ਵਧਾਵਾਂਗੇ, 2022 ਤੱਕ ਕਿਸਾਨੋਂ ਕੀ ਇਨਕਮ ਡਬਲ ਕਰ ਦੇਣਗੇ।
ਮੋਦੀ ਸਾਹਿਬ ਦਾ ਨਾਰਾ ਰਿਹਾ ਡਬਲ ਤਾਂ ਦੂਰ ਦੀ ਗੱਲ ਹੈ ਜਿਹੜੀ ਸੀਗੀ ਉਹ ਹੀ ਖੋਲ ਲਈ ਇਹਨਾਂ ਨੇ ਲਾਸਟ ਬਟ ਨਾਟ ਦ ਲੀਸਟ ਮੈਂ ਸਿਰਫ ਇਹ ਦੱਸ ਦੇਣਾ ਚਾਹੁੰਦਾ ਕਿ ਕਾਂਗਰਸ ਨਾਲ ਖੜੀ ਸੀ ਖੜੀ ਰਹੂਗੀ ਚਾਹੇ ਉਹ ਐਂਟੀ ਫਾਰਮ ਬਿਲਸ ਪਾਸ ਕਰਨਾ ਹੋਵੇ ਚਾਹੇ ਕਿਸਾਨਾਂ ਨਾਲ ਖੜ ਕੇ ਮੋਢੇ ਨਾਲ ਮੋਢਾ ਜੋੜ ਕੇ MSP ਦੀ ਮੰਗ ਰੱਖਣੀ ਹੋਵੇ ਤੇ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਬਾਰੇ ਇੱਕ ਚੀਜ਼ ਦੱਸ ਦੇਣਾ ਚਾਹੁੰਦਾ ਅਕਾਲੀ ਦਲ ਨੇ ਸ਼ਰੇਆਮ ਸਪੋਰਟ ਕੀਤਾ ਫਾਰਮ ਲਾਸ ਦਾ ਵੀਡੀਓਸ ਪਈਆਂ ਤਿੰਨੇ ਬਾਦਲਸ ਦੀਆਂ ਆਮ ਆਦਮੀ ਪਾਰਟੀ ਨੇ 1 ਦਸੰਬਰ 2020 ਨੂੰ ਇਸ ਨੋਟੀਫਾਈ ਕੀਤਾ ਫਾਰਮ ਲਾ ਨੂੰ ਤੇ ਇਹ ਚੀਜ਼ ਕੀਤੀ ਹੈ ਕਿ ਪ੍ਰਾਈਵੇਟ ਮੰਡੀ ਨੂੰ ਸਥਾਪਿਤ ਕਰਨ ਲਈ APMC ਮੰਡੀ ਹਟਾਤੀ ਉਹਨਾਂ ਨੇ ਠੀਕ ਡਟ ਗਰਗ ਠੀਕ ਠੀਕ ਇੱਕ ਮਿੰਟ ਵਸੀਮ ਰਾਜ ਮੈਂ ਡਟ ਗਰਗ ਸਰ ਮੈਂ ਇੱਕ ਚੀਜ਼ ਇਹ ਜ਼ਰੂਰ ਸਮਝਣਾ ਚਾਹੁੰਦਾ ਹਾਂ ਬੀਜੇਪੀ ਵਾਰ-ਵਾਰ ਕਹਿੰਦੀ ਹੈ ਕਿ ਜਿਹੜੇ ਗੈਰ ਬੀਜੇਪੀ ਸਟੇਟਸ ਹੈ ਉੱਥੇ ਇਹਨਾਂ ਦਾ ਅਸਰ ਨਹੀਂ ਹੈਗਾ ਉੱਥੇ ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ ਕਿ ਜਿਹੜੇ ਕਿਸਾਨ ਪ੍ਰੋਟੈਸਟ ਕਰਦੇ ਪਏ ਆ ਉੱਥੇ ਦਾ ਕਿਸਾਨ ਖੁਸ਼ਹਾਲ ਹੈ ਉਹ ਖੇਤਾਂ ਵਿੱਚ ਬੈਠਾ ਡਟ ਗਰਗ ਸਰ ਇਹ ਜਿਹੜਾ ਨਰੇਟਿਵ ਸੈੱਟ ਕੀਤਾ ਜਾ ਰਿਹਾ ਬੀਜੇਪੀ ਵੱਲੋਂ ਇਸ ਨੂੰ ਤੋੜਿਆ ਜਾ ਸਕਦਾ ਜਾਂ ਬੀਜੇਪੀ ਸਹੀ ਕਹਿ ਰਹੀ ਹੈ ਨਹੀਂ ਬੀਜੇਪੀ ਨੂੰ ਤਾਂ ਨਰੇਟਿਵ ਨਾ ਜਿਵੇਂ ਸਾਡੇ ਮੈਡੀਕਲ ਰੈਪਾਂ ਦੇ ਨੂੰ ਇੱਕ ਸਿਖਾ ਕੇ ਰੱਟਾ ਲਵਾ ਦਿੰਦੇ ਨੇ ਵੀ ਤੂੰ ਬੋਲੀ ਜਾਣਾ ਡਾਕਟਰ ਦੇ ਸਾਹਮਣੇ ਵੀ ਉਹ ਡਾਕਟਰ ਦੇ ਸਾਹਮਣੇ ਫਾਰਮੇਕੋਲੋਜਿਸਟ ਬਣ ਕੇ ਰਹਿ ਜਾਂਦਾ ਹੈ ਜੇ ਅਜਕੇ ਡਾਕਟਰ ਨੇ ਉਹ ਸਬਜੈਕਟ ਪੜ੍ਹਿਆ ਹੁੰਦਾ ਉਹਨੇ ਨਹੀਂ ਪੜ੍ਹਿਆ ਹੁੰਦਾ ਹੁਣ ਹਰਿਆਣੇ 'ਚ ਕਿਹਦੀ ਸਰਕਾਰ ਹੈ ਯੂਪੀ 'ਚ ਕਿਹਦੀ ਸਰਕਾਰ ਹੈ ਕਰਨਾਟਕਾ 'ਚ ਕਿਹਦੀ ਸਰਕਾਰ ਹੈ ਸੋ ਇਹ ਜਿਹੜਾ ਹਰਿਆਣੇ ਦੇ ਵਿੱਚ ਰੋਜ਼ ਇਹਨਾਂ ਦੇ ਮੁੱਖ ਮੰਤਰੀ ਦਾ ਹਵਾਈ ਜਹਾਜ਼ ਨਹੀਂ ਉੱਥੇ ਉਤਰਨ ਦਿੱਤਾ ਜਾਂਦਾ ਬਾਹਰ ਨਿਕਲ ਕੇ ਦਿਖਾਉਣ ਸੋ ਜਿਹੜਾ ਇਹ ਜਿਹੜਾ ਨੈਰੇਟਿਵ ਸਿਰਜਣਾ ਹੈ ਨਾ ਇਹ ਜੋ ਮਰਜ਼ੀ ਸਿਰਜੋ ਸਿਰਜਣ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਸਵਾਲ ਇਹ ਹੈ ਵੀ ਅਸੀਂ ਤੱਥਾਂ 'ਤੇ ਕਿਵੇਂ ਜਾਂਦੇ ਹਾਂ ਇੱਕ ਤਾਂ ਇਹ ਗਲਤ ਨੈਰੇਟਿਵ ਹੈ ਇਹਦੇ ਵਿੱਚ ਕੋਈ ਲੋਕਾਂ ਨੂੰ ਸਭ ਨੂੰ ਪਤਾ ਲੱਗ ਗਿਆ ਦੂਜਾ ਬੀਜੇਪੀ ਜਿਹੜੀ ਕਹਿੰਦੀ ਹੈ ਲੋਕਾਂ ਦਾ ਅਧਿਕਾਰ ਇਹ ਬਿਲਕੁਲ ਨਹੀਂ ਮੰਨਦੀ ਇਹਨੇ ਡੈਮੋਕ੍ਰੇਸੀ ਦਾ ਜਮਾਂ ਹੀ ਗਲਾ ਕੁੱਟਤਾ ਹੈ ਇਹ ਨਹੀਂ ਹੈ ਕਿ ਪਹਿਲਾਂ UPA ਨੇ ਨਹੀਂ ਕੁੱਟਿਆ ਉਹਨੇ ਵੀ 80-81 'ਚ ਵੀ ਡਿਫੈਂਸ ਆਫ ਇੰਡੀਆ ਰੂਲ ਫਲਾਣਾ ਟਾਡਾ ਬਹੁਤ ਕੁਛ ਲਿਆਂਦਾ ਸੀ ਪਰ ਇਹਨਾਂ ਨੇ UAPA ਲਿਆ ਕੇ ਇਹਨਾਂ ਨੇ ਪੁਲਿਸ ਦੀ ਪ੍ਰੋਟੈਕਸ਼ਨ 'ਚ ਆਪਦੇ ਪੋਲੀਟੀਕਲ ਬੰਦਿਆਂ ਨੂੰ ਡੰਡੇ ਫੜਾ ਕੇ ਉੱਥੇ ਕੁੱਟਣ ਵਾਸਤੇ ਭੇਜ ਕੇ ਮਾਰਨ ਵਾਸਤੇ ਭੇਜ ਕੇ ਕਿਸਾਨ ਅੰਦੋਲਨ ਦੀ ਸਟੇਜ 'ਤੇ ਭੇਜ ਕੇ ਇਹਨਾਂ ਨੇ ਉਹ ਦੱਸਤਾ ਕਿ ਅਸੀਂ ਜਿਹੜੀ ਰਾਜ ਦੀ ਤਾਕਤ ਹੈ ਉਹਨੂੰ ਆਪਦੇ ਉਹਦੀ ਆਪਦੀ ਪ੍ਰੋਟੈਕਸ਼ਨ 'ਚ ਲੈ ਕੇ ਆਪਦੇ ਬੰਦਿਆਂ ਦੇ ਰਾਹੀਂ ਅਸੀਂ ਇਹ ਦੰਗੇ ਕਰਵਾ ਸਕਦੇ ਹਾਂ ਇਹ ਕੁੱਟ ਕਰਵਾ ਸਕਦੇ ਹਾਂ ਤੀਜੀ ਗੱਲ ਮੈਂ ਛੋਟੀ ਜਿਹੀ ਇੱਕ ਲਾਈਨ 'ਚ ਕਹਾਂਗਾ ਜਿਹੜਾ ਵਾਰ ਵਾਰ ਇਸ ਗੱਲ ਦੇ 'ਚ ਆਉਂਦਾ ਨਹੀਂ ਕੋਈ ਈਵਨ ਕਾਂਗਰਸੀ ਕਿਤੇ ਕਿਤੇ ਚੁੱਪ ਕਰਦੇ ਨੇ ਜਿਹੜੇ ਕਾਨੂੰਨ ਨੂੰ ਬਣਾਉਣ ਦਾ ਅਧਿਕਾਰ ਨਹੀਂ ਆ ਸੰਵਿਧਾਨ ਪਿਆ ਭਾਰਤ ਦਾ ਇਹਦਾ ਆਰਟੀਕਲ 245 ਕੀ ਕਹਿੰਦਾ ਹੈ ਸਬਜੈਕਟ ਟੂ ਦੀ ਪ੍ਰੋਵੀਜ਼ਨਸ ਆਫ ਦਿਸ ਕਨਸਟੀਟਿਊਸ਼ਨ 245 ਦੇ ਵਿੱਚ ਸਿਰਫ ਉਹੀ ਕਾਨੂੰਨ ਪਾਰਲੀਮੈਂਟ ਵੱਲੋਂ ਜਾਂ ਸਟੇਟ ਦੀਆਂ ਅਸੈਂਬਲੀਆਂ ਵੱਲੋਂ ਬਣਾਇਆ ਪ੍ਰਵਾਨ ਮੰਨਿਆ ਜਾਏਗਾ ਜਿਹੜਾ ਇਸ ਸੰਵਿਧਾਨ ਦੇ ਮੁਤਾਬਕ ਹੋਏਗਾ ਜੇ ਇਸ ਸੰਵਿਧਾਨ ਦੇ ਮੁਤਾਬਕ ਨਹੀਂ ਹੈ ਤਾਂ ਨਹੀਂ ਮੰਨਿਆ ਜਾਏਗਾ ਇਹ ਤਿੰਨੇ ਕਾਨੂੰਨ ਸੰਵਿਧਾਨ ਦੀ ਟੋਟਲ ਉਲੰਘਣਾ ਨੇ ਸੰਵਿਧਾਨ ਇਹਨਾਂ ਦੀ ਇਜਾਜ਼ਤ ਹੀ ਨਹੀਂ ਦਿੰਦਾ ਸੋ ਇਸ ਕਰਕੇ ਇਹਨਾਂ ਕਾਨੂੰਨਾਂ ਨੂੰ ਨਾ ਮੰਨਣਾ ਇਹਨਾਂ ਦੇ ਉੱਤੇ ਇਹਨਾਂ ਕਰਨਾ ਇਹ ਸਾਰਾ ਕੁਛ ਮੈਂ ਇੱਕ ਲਾਈਨ 'ਚ ਕਹਾਂਗਾ ਮੈਂ ਸੁਪਰੀਮ ਕੋਰਟ ਨੂੰ ਚਿੱਠੀ ਲਿਖੀ ਸੀ ਚੀਫ ਜਸਟਿਸ ਸਾਹਿਬ ਬੋਬਡੇ ਸੀਗੇ ਉਹ ਚਿੱਠੀ 'ਚ ਮੈਂ 245 ਤਾਂ ਨਹੀਂ ਕੋਟ ਕਰਿਆ ਸੀ ਹੋਰ ਗੱਲਾਂ ਕੋਟ ਕਰੀਆਂ ਸੀ ਕਾਨੂੰਨਾਂ 'ਚ ਜੋ ਲਿਖਿਆ ਕਿ ਵੀ ਇਹ ਕਿਉਂ ਗਲਤ ਨੇ ਅਤੇ ਕਿਉਂ ਕਾਨੂੰਨੀ ਤਰੀਕੇ ਨਾਲ ਇਹ ਨਹੀਂ ਬਣਾ ਸਕਦੀ ਭਾਰਤ ਸਰਕਾਰ ਉਹ ਚਿੱਠੀ ਦੇ ਵਿੱਚ ਇੰਨਾ ਕੁ ਦਮ ਸੀਗਾ ਕਿ ਚੀਫ ਜਸਟਿਸ ਸਾਹਿਬ ਨੇ ਉਹ ਭੇਜੀ PIL ਕਮੇਟੀ ਕੋਲ PIL ਕਮੇਟੀ ਨੇ ਇਹ ਆਬਜ਼ਰਵੇਸ਼ਨ ਲਾ ਕੇ ਮੈਨੂੰ ਪਹਿਲੀ ਆ ਗਈ ਵੀ ਉੱਥੇ ਭੇਜਤੀ ਦੂਜੀ ਆ ਗਈ ਕਿ PIL ਨਹੀਂ ਇਹ ਬਣਦੀ ਇਹ ਠੀਕ ਹੈ PIL ਨਹੀਂ ਬਣਦੀ ਹੋਣੀ ਕਿਉਂਕਿ ਮੈਂ ਕਿਹੜਾ ਕੋਈ ਵਕੀਲ ਹਾਂ ਹੋ ਸਕਦਾ ਮੇਰੇ ਉਹ ਲਿਖਣ ਦਾ ਤੌਰ ਤਰੀਕੇ ਦਾ ਕੋਈ ਗੱਲ ਹੋਵੇ ਕਿ ਉਹ PIL ਦੇ ਮਾਪਦੰਡ ਜਿਹੜੇ ਤੈਅ ਕਰੇ ਨੇ ਮਾਨ ਯੋਗ ਸੁਪਰੀਮ ਕੋਰਟ ਨੇ ਉਹ ਨਾ ਪੂਰੇ ਕਰਦੀ ਹੋਵੇ ਪਰ ਜਦ ਉਹ PIL ਕਮੇਟੀ ਨੂੰ ਭੇਜੀ ਹੈ ਚੀਫ ਜਸਟਿਸ ਸਾਹਿਬ ਨੇ ਤਾਂ ਇਹਦਾ ਮਤਲਬ ਮੇਰੀ ਗੱਲ 'ਚ ਦਮ ਹੈਗਾ ਕਾਨੂੰਨ ਦੇ ਠੀਕ ਹਰਨੇਕ ਸਿੰਘ ਜੀ ਜਿਹੜਾ ਇਸ਼ੂ ਤੁਸੀਂ ਚੱਕਿਆ ਤੁਸੀਂ ਵਾਰ ਵਾਰ ਸੰਘੀ ਢਾਂਚੇ ਦੀ ਗੱਲ ਕਰਦੇ ਹੋ ਤੁਸੀਂ ਕਹਿੰਦੇ ਹੋ ਸੂਬੇ ਦੇ ਅਧਿਕਾਰਾਂ 'ਤੇ ਇਹ ਡਾਕਾ ਮਾਰਿਆ ਜਾ ਰਿਹਾ ਮੇਰਾ ਸਵਾਲ ਹੈ ਹਰਨੇਕ ਸਿੰਘ ਜੀ ਇਹ ਸਿਆਸਤ ਹੈ ਜਿਹੜੀ ਤੁਹਾਡੇ ਨਾਲ ਜਿਹੜੀ ਵੀ ਖੜੀ ਦਿਖਾਈ ਦਿੰਦੀ ਹੈ ਜਿਹੜੀ ਆਪਦੇ ਆਪ ਨੂੰ ਕਹਿੰਦੀ ਹੈ ਤੁਹਾਡੇ ਨਾਲ ਖੜੇ ਆ ਉਹ ਵੀ ਇਹ ਗੱਲ ਓਨੀ ਮੁਖਰ ਹੋ ਕੇ ਨਹੀਂ ਬੋਲਦੀ ਪਈ ਕਿ ਫੈਡਰਲ ਸਟਰਕਚਰ ਦਾ ਮਾਮਲਾ ਹੈਗਾ ਹਰਨੇਕ ਸਿੰਘ ਜੀ ਇਹਦੇ ਵਿੱਚ ਕਾਲਾ ਕੀ ਹੈਗਾ ਦਾਲ 'ਚ ਕਾਲਾ ਲੱਗਦਾ ਮੈਨੂੰ ਕੁਛ ਜਦੋਂ ਪੋਲੀਟੀਕਲ ਕਲਾਸ ਹੈ ਜਿਹੜੀ ਇੰਨਾ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਾ ਹੋਵੇ ਜੀ ਗੱਲ ਇਹ ਆ ਕਿ ਪਹਿਲੀ ਗੱਲ ਤਾਂ ਮੇਰੇ ਬੀਜੇਪੀ ਦੇ ਬੁਲਾਰੇ ਨੇ ਜਿਹੜੇ ਸਾਥੀ ਪਤਾ ਨਹੀਂ ਮੈਨੂੰ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਸ਼ਾਇਦ ਮੇਰੀ ਗੱਲ ਠੀਕ ਨਾ ਹੋਵੇ ਕਿ ਡਿਬੇਟ ਤੇ ਆਉਣ ਲੱਗਿਆ ਸ਼ਰਮ ਘਰੇ ਰੱਖ ਕੇ ਆਉਂਦੇ ਨੇ ਉਹ ਭਰਾ ਜੀ ਕਿਹੜੀ ਗੱਲ ਹੈ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਇਲੈਕਸ਼ਨਾਂ ਨਾਲ ਇਹਨੂੰ ਜੋੜੀ ਜਾ ਰਹੇ ਹੋ ਕਿ 5 ਸਟੇਟਾਂ 'ਚ ਇਲੈਕਸ਼ਨ ਨੇ ਇਹ ਇਲੈਕਸ਼ਨਾਂ ਦੇ ਵਿੱਚ ਬੀਜੇਪੀ ਵਿਰੋਧੀ ਇੱਕ ਐਟਮੋਸਫੇਅਰ ਕ੍ਰੀਏਟ ਕਰਨ ਵਾਸਤੇ ਇਹ ਜਿਹੜੀਆਂ ਜਥੇਬੰਦੀਆਂ ਨੇ
ਉਹ ਗੁਰਵੋ ਅਸੀਂ ਬੀਜੇਪੀ ਨੂੰ ਹਰਾਉਣ ਵਾਸਤੇ ਇੱਕ ਸਾਲ ਹੋ ਗਿਆ ਤੇ ਅਸੀਂ ਬਾਰਡਰਾਂ ਤੇ ਬੈਠੇ ਹਾਂ, ਘਰ ਪਰਿਵਾਰ ਛੱਡ ਕੇ 700 ਸਾਡਾ ਕਿਸਾਨ ਸ਼ਹੀਦ ਹੋ ਗਿਆ। ਇਹ ਜਿਹੜੀ ਬੇਸ਼ਰਮੀ ਭਰੀ ਗੱਲ ਏ ਮੰਨਣ ਦੀ ਬਜਾਏ ਕਿ ਇਸ ਵਾਰੀ ਕਿਸਾਨਾਂ ਨੇ ਸਾਡੀ ਚਾਲ ਚਲਾਕੀ ਫੜ ਲਈ, ਹਰ ਵਾਰੀ ਸਾਨੂੰ ਲੋਕ ਹਿੱਤਾਂ ਦੇ ਇੱਕ ਲਪੇਟੇ ਚ ਲਪੇਟ ਕੇ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਦਿੱਤੀਆਂ ਜਾਂਦੀਆਂ ਨੇ ਤੇ ਲਾਗੂ ਕੀਤੀਆਂ ਜਾਂਦੀਆਂ ਨੇ, ਇਸ ਵਾਰੀ ਅਸੀਂ ਉਹਨਾਂ ਨੂੰ ਪਛਾਣ ਲਿਆ। ਇੱਥੋਂ ਤੱਕ ਸਵਾਲ ਹੈ ਦੂਜੀਆਂ ਪਾਰਟੀਆਂ ਦਾ। ਵੇਖੋ ਕਿ ਵੀ ਮੈਂ ਅੱਜ ਵੀ ਇਹ ਗੱਲ ਠੋਕ ਵਜਾ ਕੇ ਤੇ ਤੁਹਾਡੇ ਮੰਚ ਤੇ ਕਹਿ ਸਕਣਾ ਕਿ ਅੰਦਰ ਖਾਤੇ ਸਾਰੀਆਂ ਧਿਰਾਂ ਹੀ ਇਸ ਗੱਲ ਲਈ ਤਰਲੋ ਮੱਛੀ ਨੇ ਕਿ ਇਹ ਕਾਨੂੰਨ ਲਾਗੂ ਹੋ ਜਾਣ, ਹੋਣੇ ਚਾਹੀਦੇ ਨੇ। ਅੱਜ ਕਿਸਾਨਾਂ ਦੀ ਉਹ ਤਾਕਤ ਜਿੰਨੀ ਇਕੱਠੀ ਹੋਈ ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਅਸਤੀਫਾ ਦੇ ਕੇ ਇਹਨਾਂ ਕਾਨੂੰਨਾਂ ਦੇ ਵਰਖਿਲਾਫ਼ ਖਲੋਣਾ ਪਿਆ, ਅੱਜ ਪੰਜਾਬ ਕਾਂਗਰਸ ਨੂੰ ਇਹਨਾਂ ਕਾਨੂੰਨਾਂ ਦੇ ਵਰਖਿਲਾਫ਼ ਖਲੋਣਾ ਪਿਆ। ਇਹ ਗੱਲ ਛੱਡ ਕੇ ਕਿ 1992 ਦੇ ਵਿੱਚ ਡੰਕਲ ਖਰੜੇ ਨੂੰ ਜਦੋਂ ਮਾਨਤਾ ਹਿੰਦੁਸਤਾਨ ਦੇ ਵਿੱਚ ਦਿੱਤੀ ਜਾਂਦੀ ਏ, ਉਦਾਰੀਕਰਨ, ਸੰਸਾਰੀਕਰਨ, ਨਿੱਜੀਕਰਨ ਦੀਆਂ ਨੀਤੀਆਂ ਨੇ ਜਿਹੜੀਆਂ ਪੂਰੇ ਹਿੰਦੁਸਤਾਨ ਦੇ ਵਿੱਚ ਲਾਗੂ ਕੀਤੀਆਂ ਜਾਂਦੀਆਂ ਨੇ, ਤਾਂ ਆਹ ਤਿੰਨ ਕਾਨੂੰਨ ਉਹਨਾਂ ਉਦਾਰੀਕਰਨ ਤੇ ਨਿੱਜੀਕਰਨ ਦੀਆਂ ਨੀਤੀਆਂ ਦੀ ਦੇਣ ਏ। ਤੋਂ ਅੱਜ ਵੀ ਕਾਂਗਰਸ ਸਰਕਾਰ ਉਹਨਾਂ ਨੀਤੀਆਂ ਤੋਂ ਪਾਸੇ ਨਹੀਂ ਹੈਗੀ, ਤਾਂ ਇਹ ਖੁੱਲ ਕੇ ਨਹੀਂ ਬੋਲ ਸਕਣਗੇ। ਜਿਹੜਾ ਅੰਦਰ ਦਾ ਪਾਪ ਹੈ ਉਹ ਖੁੱਲ ਕੇ ਇਹਨਾਂ ਨੂੰ ਬੋਲਣ ਨਹੀਂ ਦਿੰਦਾ। ਠੀਕ ਠੀਕ ਹੈ, ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਸਾਰੀਆਂ ਜਿਹੜੀਆਂ ਸਿਆਸੀ ਧਿਰਾਂ ਹੈਗੀਆਂ ਕੀ ਉਹ ਇੱਕੋ ਰਸਤੇ 'ਤੇ ਤੁਰੀਆਂ ਫਿਰਦੀਆਂ? ਸਵਾਲ ਇਹ ਬੜਾ ਮਹੱਤਵਪੂਰਨ ਹਰਨੇਕ ਸਿੰਘ ਹਰਾਂ ਨੇ ਚੁੱਕਿਆ ਹੈਗਾ। ਡਾਕਟਰ ਗਰਵ ਤੋਂ ਇਹ ਸਮਝਣ ਦੀ ਕੋਸ਼ਿਸ਼ ਕਰੂੰਗਾ ਮੈਂ ਕਿਹੜੇ ਰਾਹ 'ਤੇ ਭਾਰਤ ਹੈ ਅਤੇ ਕਿਹੜੇ ਰਾਹ 'ਤੇ ਸਿਆਸਤ ਹੈ। ਵਾਪਸ ਆ ਰਿਹਾ ਸਵਾਲ, ਅਸੀਂ ਇਹ ਪੁੱਛ ਰਹੇ ਭਾਰਤ ਬੰਦ ਸਿਆਸੀ ਸਿਸਟਮ ਲਈ ਕਿਹੜੇ ਬੈਰੀਕੇਡ ਖੜ੍ਹੇ ਕਰ ਰਿਹਾ। ਵਸੀਮ ਰਾਜਾ ਜੀ, ਤੁਹਾਨੂੰ ਇਹ ਫੈਡਰਲ ਸਟਰਕਚਰ ਵਾਲਾ ਮਾਮਲਾ ਸਮਝ ਆਉਂਦਾ? ਵੈਸੇ ਜਿਹੜਾ ਕਿਸਾਨ ਚੁੱਕਦੇ ਪਏ ਆ, ਇਹ ਸਿਆਸੀ ਧਿਰਾਂ ਨਹੀਂ ਚੱਕਦੀਆਂ ਪਈਆਂ ਗੀਆਂ, ਉਸ ਲੈਵਲ 'ਤੇ ਜਾ ਕੇ ਨਹੀਂ ਚੱਕਦੀਆਂ ਪਈਆਂ, ਤੁਹਾਨੂੰ ਇਹ ਮਾਮਲਾ ਸਮਝ ਆਉਂਦਾ? ਸੂਬੇ ਦੇ ਅਧਿਕਾਰਾਂ 'ਤੇ ਡਾਕਾ, ਇਹ ਸਟੇਟ ਸਬਜੈਕਟ ਹੈ ਖੇਤੀ, ਕਿ ਇਹ ਵੀ ਨਹੀਂ ਸਮਝ ਆਉਂਦਾ ਵਸੀਮ ਰਾਜਾ ਜੀ? ਦੇਖੋ ਕੇਪੀ ਜੀ, ਇਹ ਜਿਹੜੇ ਵੀ ਅਧਿਕਾਰ ਸਟੇਟ ਦਾ ਅਧਿਕਾਰ ਆ ਜਾਂ ਸੈਂਟਰ ਦੇ ਅਧਿਕਾਰ ਆ, ਇਹ ਕਾਨੂੰਨ ਕਿਸੇ ਦੇ ਅਧਿਕਾਰ ਖੋਣ ਨਹੀਂ ਲੱਗੇ, ਠੀਕ ਹੈ। ਇਸ ਕਾਨੂੰਨਾਂ ਨਾਲ ਕਿਸੇ ਦਾ ਅਧਿਕਾਰ ਨਹੀਂ ਖੋਇਆ ਜਾ ਰਿਹਾ, ਪਹਿਲੇ ਨੰਬਰ 'ਤੇ ਇਹ ਕਾਨੂੰਨ ਲਾਗੂ ਹੀ ਹੈ ਨਹੀਂ ਅਜੇ। ਬਾਕੀ ਗੱਲ ਇੱਕ ਮੈਂ ਕਹੂੰਗਾ ਤੁਹਾਨੂੰ ਕਿ ਵੀ ਜਦੋਂ ਇਸ ਅੰਦੋਲਨ ਦੀ ਸ਼ੁਰੂਆਤ ਹੋਈ ਸੀ ਉਦੋਂ ਹੀ ਹਰਨੇਕ ਸਿੰਘ ਜੀ ਜਾਂ ਕਿਸਾਨ ਹੋਰ ਵੀ ਜਥੇਬੰਦੀਆਂ ਜਿਹੜੀਆਂ ਵੀ ਸੀਗੀਆਂ, ਇੱਕ ਬੀਜੇਪੀ ਜਦੋਂ ਕਹਿੰਦੀ ਸੀ ਕਿ ਬਈ ਇਹ ਅੰਦੋਲਨ ਕਿਸਾਨਾਂ ਦੇ ਨਾਲ ਨਾਲ ਐਂਟੀ ਬੀਜੇਪੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਇਸ ਅੰਦੋਲਨ ਨੂੰ ਹਵਾ ਦੇ ਰਹੀਆਂ, ਇਹ ਮਾਹੌਲ ਖਰਾਬ ਕਰ ਰਹੀਆਂ, ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ, ਉਦੋਂ ਇਹੀ ਲੋਕ ਡਿਨਾਈ ਕਰ ਰਹੇ ਸੀ, ਇਹ ਲੋਕ ਡਿਨਾਈ ਕਰ ਰਹੇ ਸੀ ਕਿ ਆਪਾਂ ਮੁੱਦੇ ਦੀ ਗੱਲ ਕਰ ਲਈਏ ਨਾ ਸਰ, ਆਪਾਂ ਮੁੱਦੇ ਦੀ ਗੱਲ ਕਰ ਲਈਏ ਨਾ ਵਸੀਮ ਰਾਜਾ, ਆਪਾਂ ਮੁੱਦੇ ਦੀ ਗੱਲ ਕਰ ਲਈਏ ਨਾ ਸਰ, ਉਹ ਡਿਬੇਟ ਸਰ ਸਾਰੇ ਚੈਨਲ ਤੇ ਹੁੰਦੀ ਹੈ ਸਰ, ਉਹ ਡਿਬੇਟ ਸਾਰੇ ਚੈਨਲ ਤੇ ਜਿਹੜੇ ਤੁਸੀਂ ਚਾਹੁੰਦੇ ਹੋ ਸਰ, ਮੈਂ ਨਹੀਂ ਕਰਨਾ ਚਾਹੁੰਦਾ ਨਾ, ਮੁੱਦੇ ਦੀ ਗੱਲ ਕਰ ਰਹੇ ਆ, ਮੈਂ ਨਹੀਂ ਕਰਨਾ ਚਾਹੁੰਦਾ ਉਹ ਕੇਪੀ ਜੀ, ਮੁੱਦੇ ਦੀ ਗੱਲ ਕਰ ਰਹੇ ਆ, ਮੈਂ ਪੁਆਇੰਟ ਤੇ ਜਾਣਾ ਤੇ ਪੁਆਇੰਟ ਤੇ ਕਿਉਂ ਨਹੀਂ ਆ ਰਹੇ ਵਸੀਮ ਰਾਜਾ? ਮੈਂ ਇੱਕ ਮਿੰਟ ਸਵਾਲ ਸੁਣ ਲਓ ਵਸੀਮ ਰਾਜਾ, ਜੇ ਤੁਹਾਨੂੰ ਇਹ ਲੱਗਦਾ ਹੈ ਕਿ ਇਹਦੇ ਪਿੱਛੇ ਪੋਲੀਟੀਕਲ ਕਲਾਸ ਹੈ, ਕਿਸਾਨ ਆਗੂ ਕਹਿੰਦੇ ਸੀ ਅੰਦੋਲਨ ਲੰਬਾ ਚੱਲੂਗਾ, ਐਂਟੀ ਬੀਜੇਪੀ ਸਟੈਂਡ ਖੜਾ ਹੋਣਾ, ਸਰ ਤੁਸੀਂ ਆਪਦੇ ਬੰਦਿਆਂ ਨੂੰ ਕਿਉਂ ਨਹੀਂ ਸਮਝਾ ਸਕੇ ਜਿਹੜੇ ਤੁਹਾਡੇ ਪਾਰਟੀ ਦੇ ਆਪਦੇ ਵਿਰੁੱਧ ਖੜੇ ਹੋ ਗਏ? ਮੈਂ ਉਹਨਾਂ ਲੀਡਰਾਂ ਦਾ ਨਾਮ ਲੈਣ ਦਾ ਜ਼ਰੂਰਤ ਨਹੀਂ ਸਮਝਦਾ ਗਾ, ਤੁਹਾਡੇ ਇੱਕ ਸੂਬੇ ਦੇ ਗਵਰਨਰ ਹੈ, ਉਹ ਇਸ ਦੇ ਵਿਰੁੱਧ ਖੜੇ ਹੋ ਗਏ, ਆਪਦੇ ਲੀਡਰਾਂ ਨੂੰ ਸਮਝਾ ਲਓ ਸਰ, ਬਾਕੀਆਂ ਦੇ ਬਾਅਦ ਦੀ ਗੱਲ ਹੈ। ਦੇਖੋ ਸਾਡੇ ਸਾਰੇ ਲੀਡਰ ਸਮਝੇ ਹੋਏ ਆ, ਬੀਜੇਪੀ ਦੇ ਸਾਰੇ ਲੀਡਰ ਸਮਝੇ ਹੋਏ ਆ, ਬੀਜੇਪੀ ਦੇ ਲੋਕ ਸਮਝੇ ਹੋਏ ਆ, ਦੇਸ਼ ਦੀ ਪਬਲਿਕ ਨੂੰ ਵੀ ਪਤਾ, ਦੇਸ਼ ਦੀ ਜਨਤਾ ਨੂੰ ਵੀ ਪਤਾ ਆ। ਬਾਕੀ ਅੱਜ ਜਿਹੜੀ ਲੜਾਈ ਹੋਈ ਨਾ, ਜਿਹੜਾ ਅੱਜ ਦਾ ਜਿਹੜਾ ਭਾਰਤ ਬੰਦ ਸੀ, ਅੱਜ ਭਾਰਤ ਬੰਦ ਦੇ ਵਿੱਚ ਜਿੰਨੀਆਂ ਨੋਨ ਪੋਲੀਟਿਕ ਬੀਜੇਪੀ ਐਂਟੀ ਬੀਜੇਪੀ ਪਾਰਟੀਆਂ ਸੀ, ਉਹਨਾਂ ਨੇ ਆਪਣੇ ਆਪ ਨੂੰ 5 ਸਟੇਟਾਂ ਦੇ ਇਲੈਕਸ਼ਨ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਬਈ ਆਪਣਾ ਆਪਣਾ ਝੰਡਾ ਲੈ ਕੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਕਿਸਾਨਾਂ ਦੇ ਨਾਲ ਆ। ਹੁਣ ਇਹਨਾਂ ਦੀ ਆਪਸੀ ਲੜਾਈ ਬੱਝੀ ਪਈ ਆ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਹੋਵੇ ਅਕਾਲੀ ਦਲ, ਚਾਹੇ ਹੋਵੇ ਕਾਂਗਰਸ, ਇਹ ਆਪਣੇ ਆਪ ਨੂੰ ਕਿਸਾਨਾਂ ਦੇ ਵੱਡੇ ਹਿੱਸੇਦਾਰ। ਮੇਰੇ ਕੋਲ ਮੁੱਦੇ ਦਾ ਹੱਲ ਹੈਗਾ ਵਸੀਮ ਰਾਜਾ, ਮੇਰੇ ਕੋਲ ਮੁੱਦੇ ਦਾ ਹੱਲ ਹੈਗਾ, ਤੁਹਾਡੇ ਕੋਲ ਨਹੀਂ ਹੈਗਾ, ਮੇਰੇ ਕੋਲ ਹੈਗਾ। ਜਿਹੜੇ ਕਿਸਾਨਾਂ ਨੂੰ ਇਹ ਪੋਲੀਟੀਕਲ ਪਾਰਟੀਆਂ ਮਗਰ ਲਾਈ ਫਿਰਦੀਆਂ ਜਿਹੜੀਆਂ ਤੁਸੀਂ ਕਹਿ ਰਹੇ ਹੋ, ਤੁਸੀਂ ਸਰ ਆਪਦੇ ਕਿਸਾਨ ਖੜੇ ਕਰਕੇ ਲਿਆਓ, ਤੁਸੀਂ ਉਹਨਾਂ ਨੂੰ ਮਗਰ ਲਾਓ, ਇਹਨਾਂ ਦੇ ਬਰਾਬਰ ਖੜੇ ਕਰੋ ਵੀ ਆਹ ਖੇਤੀ ਕਾਨੂੰਨ ਚੰਗੇ ਆ, ਇਹ ਕਹਿਣਗੇ ਮਾੜੇ ਆ, ਖੜੇ ਕਰੋ ਵਸੀਮ ਰਾਜਾ ਬਰਾਬਰ। ਕੇਪੀ ਜੀ, ਪੰਜਾਬ ਦੇ ਵਿੱਚ ਤਾਂ ਇਹਨਾਂ ਨੇ ਮਾਹੌਲ ਇਸ ਤਰ੍ਹਾਂ ਦਾ ਕੀਤਾ ਹੋਇਆ, ਬੀਜੇਪੀ ਦੇ ਵਰਕਰਾਂ ਨੂੰ, ਤੁਸੀਂ ਮੈਂ ਤਾਂ ਓਵਰਆਲ ਗੱਲ ਕਰਦਾ ਪਿਆ, ਪੰਜਾਬ ਤੋਂ ਬਾਹਰ ਨਿਕਲੋ ਨਾ, ਪੰਜਾਬ ਤੋਂ ਬਾਹਰ ਨਿਕਲੋ ਵਸੀਮ ਰਾਜਾ, ਮੈਂ ਦੇਸ਼ ਦੀ ਗੱਲ ਕਰ ਰਿਹਾ ਵਸੀਮ ਰਾਜਾ, ਮੈਂ ਦੇਸ਼ ਦੀ ਗੱਲ ਕਰ ਰਿਹਾ।
ਪ੍ਰਦੇਸ਼ ਅਧਿਆਕਸ਼ ਤੇ ਹਮਲਾ ਕੀਤਾ ਜਾਂਦਾ ਬੀਜੇਪੀ ਦੇ ਲੀਡਰਾਂ ਨੂੰ ਉਹਦੇ ਉਹਨਾਂ ਦਾ ਮਾਰਕੁੱਟ ਤੇ ਨਫ਼ਰਤ ਵਾਲੀ ਗੱਲ ਕਰਨੀ ਆਪਾਂ ਦਾ ਅਧਿਕਾਰ ਨਹੀਂ ਆ ਬੀਜੇਪੀ ਨੂੰ ਵੀ ਆਪਣਾ ਪੱਖ ਰੱਖਣ ਦੀ ਚਲੋ ਠੀਕ ਅਸ਼ਪੀ ਖੜਿਆਲ ਇਹਨਾਂ ਨੂੰ ਵੀ ਹੱਕ ਆ ਉਹਦਾ ਪੱਖ ਰੱਖਣ ਦਾ ਤੁਹਾਨੂੰ ਵੀ ਹੱਕ ਆ ਉਹਦਾ ਪੱਖ ਰੱਖਣ ਦਾ ਅਸ਼ਪੀ ਖੜਿਆਲ ਤੁਸੀਂ ਜਿਹੜੀ ਜਿੱਥੇ ਜਿੱਥੇ ਤੁਹਾਡੀ ਸਰਕਾਰਾਂ ਹੈਗੀਆਂ ਜਿੱਥੇ ਜਿੱਥੇ ਤੁਹਾਡਾ ਆਧਾਰ ਹੈਗਾ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਤੋਂ ਮਿਲਣ ਦਾ ਸਮਾਂ ਨਹੀਂ ਲੈ ਸਕਦੇ ਦੂਜਾ ਸਵਾਲ ਮੇਰਾ ਇਹ ਹੈ ਆਲ ਪਾਰਟੀ ਡੈਲੀਗੇਸ਼ਨ ਤੁਸੀਂ ਲਿਜਾ ਨਹੀਂ ਸਕਦੇ ਉੱਥੇ ਅਸ਼ਪੀ ਖੜਿਆਲ ਮੈਂ ਵਾਰ ਵਾਰ ਇਹ ਤੁਹਾਨੂੰ ਸਵਾਲ ਕਰਦਾ ਤੁਹਾਡੇ ਕੋਲ ਕਿਸੇ ਦਾ ਕਿਸੇ ਕੋਲ ਇਹ ਜਵਾਬ ਨਹੀਂ ਹੈਗਾਗਾ ਮੇਰੇ ਸਵਾਲ ਦਾ ਜਵਾਬ ਬਿਲਕੁਲ ਹੈਗਾ ਇਹਦਾ ਪਹਿਲੀ ਗੱਲ ਤਾਂ ਜਿਹੜੀ ਤੁਸੀਂ ਆਲ ਇੰਡੀਆ ਪੋਲੀਟੀਕਲ ਪਾਰਟੀਜ਼ ਮੀਟ ਦੀ ਗੱਲ ਕਰ ਰਹੇ ਹੋ ਦੋ ਅਟੈਂਪਟਸ ਕੀਤੇ ਗਏ ਆ ਪਾਰਟੀਆਂ ਦੂਜੀਆਂ ਜੁੜੀਆਂ ਨਹੀਂ ਹੈਗੀਆਂ ਦੂਜੀ ਗੱਲ ਪੰਜਾਬ ਦੇ ਵਿੱਚ ਕਾਂਗਰਸ ਨੇ ਆਲ ਜਿਹੜੀ ਆਲ ਪਾਰਟੀਜ਼ ਮੀਟ ਆ ਉਹ ਬੁਲਾਈ ਵੀ ਸੀਗੀ ਉਹਦੇ ਵਿੱਚ ਅਕਾਲੀ ਦਲ ਆਇਆ ਨਹੀਂ ਸੀਗਾ ਅਗਲੀ ਗੱਲ ਇਹ ਹੈ ਤੁਸੀਂ ਕਹਿ ਰਹੇ ਹੋ ਪ੍ਰਧਾਨ ਮੰਤਰੀ ਸਾਹਿਬ ਨਾਲ ਸਾਡੇ ਲੀਡਰਸ ਮਿਲਦੇ ਰਹੇ ਆ ਕਾਂਗਰਸ ਦੇ ਲੀਡਰਸ ਰਾਹੁਲ ਗਾਂਧੀ ਜੀ ਵਾਰ ਵਾਰ ਉਹਨਾਂ ਨੂੰ ਟਵੀਟ ਕਰਦੇ ਰਹੇ ਆ ਅਪੁਆਇੰਟਮੈਂਟ ਮੰਗਦੇ ਰਹੇ ਸਾਡੇ ਜਿਹੜੇ ਸਿਗਨੀਫਿਕੈਂਟ ਲੀਡਰਸ ਨੇ ਕਿ ਸਾਨੂੰ ਮਿਲੋ ਅਸੀਂ ਸਾਰੀ ਡੈਲੀਗੇਸ਼ਨ ਹੈ ਮਿਲਣਾ ਚਾਹੁੰਦੇ ਹਾਂ ਤੇ ਇਹਨਾਂ ਨੂੰ ਰੱਦ ਕਰੋ ਟਾਈਮ ਨਹੀਂ ਦਿੰਦੇ ਮਿਲਦੇ ਨਹੀਂ ਦੂਜੀ ਗੱਲ ਕਿਸਾਨਾਂ ਨੂੰ ਨਾ ਖੜਿਆਲ ਖੜਿਆਲ ਸਾਹਿਬ ਆਪਾਂ ਤੇਜ਼ੀ ਚ ਨਾ ਆਪਾਂ ਫੈਕਟ ਮਿਸ ਕਰ ਜਾਵਾਂਗੇ ਖੜਿਆਲ ਸਾਹਿਬ ਤੁਸੀਂ ਕਦੋਂ ਪ੍ਰਧਾਨ ਮੰਤਰੀ ਅੱਗੇ ਇਹ ਅਪੀਲ ਕੀਤੀ ਹੈ ਕਿ ਆਲ ਪਾਰਟੀ ਡੈਲੀਗੇਸ਼ਨ ਮਿਲਣਾ ਚਾਹੁੰਦਾ ਇਹਨਾਂ ਮੁੱਦਿਆਂ ਤੇ ਪੰਜਾਬ ਵੱਲੋਂ ਜਾਂ ਪੂਰੇ ਦੇਸ਼ ਵੱਲੋਂ ਜਦੋਂ ਕੈਪਟਨ ਸਾਹਿਬ ਵੀ ਗਏ ਸੀ ਉਦੋਂ ਵੀ ਕੈਪਟਨ ਸਾਹਿਬ ਨੇ ਡਿਮਾਂਡ ਕੀਤੀ ਸੀ ਆਲ ਪਾਰਟੀ ਡੈਲੀਗੇਸ਼ਨ ਮਿਲਣਾ ਚਾਹੁੰਦਾ ਬਿਲਕੁਲ ਬਿਲਕੁਲ ਕੀਤੀ ਸੀਗੀ ਇਹਦੀ ਵੀ ਡਿਮਾਂਡ ਕੀਤੀ ਗਈ ਸੀ ਤੇ ਇਹ ਵੀ ਕੀਤੀ ਗਈ ਸੀ ਕਿ ਕ੍ਰਿਸ਼ੀ ਕਾਨੂੰਨਾਂ ਨੂੰ ਵਾਪਸ ਲਓ ਐਮਐਸਪੀ ਦੀ ਗਰੰਟੀ ਦਿਓ ਜਿਹੜੇ ਕੇਸ ਰਜਿਸਟਰ ਹੋਏ ਉਹਨਾਂ ਨੂੰ ਵਾਪਸ ਲਓ ਦੂਜੀ ਗੱਲ ਕਿਸਾਨਾਂ ਨੂੰ ਨਾ ਸਮਝਣਾ ਇਹਨਾਂ ਦੀ ਸਭ ਤੋਂ ਵੱਡੀ ਨਾ ਸਮਝੀ ਹੈ ਜੇ ਇੰਨੇ ਹੀ ਨਾ ਸਮਝ ਹੁੰਦੇ ਕਿਸਾਨ ਇਹਨਾਂ ਦੇ ਹਿਸਾਬ ਨਾਲ ਤਾਂ ਬੀਜੇਪੀ ਦੀ ਗੱਲ ਮੰਨ ਲੈਂਦੇ ਵੀ ਕ੍ਰਿਸ਼ੀ ਕਾਨੂੰਨ ਚੰਗੇ ਆ ਉਹਨਾਂ ਨੇ ਉਹਦਾ ਮੰਨੀ ਨਹੀਂ ਬਿਕੋਜ਼ ਉਹ ਸਮਝਦਾਰ ਨੇ ਉਹਨਾਂ ਨੂੰ ਪਤਾ ਉਹਨਾਂ ਦਾ ਨੁਕਸਾਨ ਹੈ ਦੂਜੀ ਗੱਲ ਇਹ ਫੈਡਰਲ ਸਟਰਕਚਰ ਦਾ ਮੈਂ ਥੋੜਾ ਤੁਹਾਨੂੰ ਇਲਮ ਦੇ ਦਿੰਦਾ ਇਹਦੇ ਵਿੱਚ ਇਟਸ ਵੈਰੀ ਸਿੰਪਲ ਐਗਰੀਕਲਚਰ ਸਟੇਟ ਲਿਸਟ ਤੇ ਕਾਲ ਕਰਦਾ ਸਟੇਟ ਕੋਲੇ ਪਾਵਰ ਹੈ ਇਸ ਮੁੱਦੇ ਤੇ ਕਾਨੂੰਨ ਬਣਾਉਣ ਦੀ ਸੈਂਟਰ ਕੋਲੇ ਹੈ ਨਹੀਂ ਉਹਨਾਂ ਕੋਲੇ ਪਾਵਰ ਹੀ ਹੈ ਨਹੀਂ ਦੂਜੀ ਗੱਲ ਰਾਜ ਸਭਾ ਦੇ ਵਿੱਚ ਇੱਕ ਕਲੀਅਰ ਕੱਟ ਫਿਜ਼ੀਕਲ ਵੋਟ ਡਿਮਾਂਡ ਕੀਤਾ ਗਿਆ ਸੀ ਬਾਈ ਡੈਰਿਕ ਓਬਰੇਨ ਉਹਨੂੰ ਤੁਸੀਂ ਵਾਇਲੇਟ ਕੀਤਾ ਰਾਜ ਸਭਾ ਦੀ ਪ੍ਰੋਸੀਡਿੰਗਸ ਪ੍ਰੋਸੀਜਰ ਨੂੰ ਤੁਸੀਂ ਵਾਇਲੇਟ ਕੀਤਾ ਤੇ ਇੱਕ ਵੋਇਸ ਵੋਟ ਕਰਾਇਆ ਉਹ ਤੋਂ ਬਾਅਦ ਕ੍ਰਿਸ਼ੀ ਕਾਨੂੰਨਾਂ ਨੂੰ ਤੁਸੀਂ ਪਾਸ ਕੀਤਾ ਵਿਚ ਇਜ਼ ਅਗੇਨ ਅਨਦਰ ਵਾਇਲੇਸ਼ਨ ਤੇ ਉਹਦੇ ਕਰਕੇ ਕ੍ਰਿਸ਼ੀ ਕਾਨੂੰਨ ਲੀਗਲ ਵੋਇਡ ਐਬ ਇਨੀਸ਼ੀਓ ਨੇ ਥੇਅਰਫੋਰ ਜਿੰਨੀ ਜਲਦੀ ਉਹਨਾਂ ਨੂੰ ਵਾਪਸ ਲਿਆ ਜਾਊਗਾ ਉਨਾ ਹੀ ਚੰਗਾ ਬੀਜੇਪੀ ਲਈ ਹੋਊਗਾ ਕਿਉਂਕਿ ਸਟੇਟਸ ਹੁਣ ਹਾਰਨਾ ਇਹਨਾਂ ਨੇ ਆਲਰੇਡੀ ਸ਼ੁਰੂ ਕਰਤਾ ਆਉਣ ਵਾਲੇ ਟਾਈਮ ਦੇ ਵਿੱਚ ਬੀਜੇਪੀ ਮੁਕਤ ਭਾਰਤ ਹੋ ਜਾਊਗਾ ਠੀਕ ਠੀਕ ਹਰਨੇਕ ਸਿੰਘ ਜੀ ਜਿਹੜਾ ਮੈਂ ਕਾਂਗਰਸ ਨੂੰ ਸਵਾਲ ਕੀਤਾ ਆਲ ਪਾਰਟੀ ਡੈਲੀਗੇਸ਼ਨ ਵਾਲਾ ਕਿ ਇਹਨਾਂ ਵੱਲੋਂ ਕੋਈ ਇਹੋ ਜਿਹਾ ਕਦਮ ਚੁੱਕਿਆ ਗਿਆ ਸੰਯੁਕਤ ਕਿਸਾਨ ਮੋਰਚੇ ਨੂੰ ਕੁਝ ਪਤਾ ਇਸ ਬਾਰੇ ਜਿਹਦਾ ਪ੍ਰਧਾਨ ਮੰਤਰੀ ਸਾਹਿਬ ਨੇ ਇਹਨਾਂ ਨੂੰ ਮਨਾ ਕਰਤਾ ਕੋਈ ਇਹੋ ਜਿਹੀ ਜਾਣਕਾਰੀ ਤੁਹਾਡੇ ਕੋਲ ਹੈਗੀ ਆ ਕਿ ਤੁਸੀਂ ਵਾਰ ਵਾਰ ਇਹ ਡਿਮਾਂਡ ਕਰਦੇ ਹੋ ਕਿ ਸਰ ਪਾਰਟੀ ਵਫਦ ਨਹੀਂ ਲੈ ਕੇ ਜਾਂਦੇ ਸਿਰਫ ਕੋਰੀ ਸਿਆਸਤ ਕਰਦੇ ਆ ਕੇਪੀ ਮੇਰਾ ਖਿਆਲ ਹੈ ਤੁਹਾਡੇ ਚੈਨਲ ਤੇ ਹੀ ਆਪਾਂ ਜ਼ਿਆਦਾ ਨਹੀਂ ਤੇ 10ਵੀਂ ਵਾਰ ਇਹ ਗੱਲ ਕਰ ਰਹੇ ਹਾਂ ਕਿ ਇਹ ਪਾਰਟੀਆਂ ਸਾਰੀਆਂ ਇੱਕ ਹੱਦ ਤੱਕ ਮਹਿਦੂਦ ਹੋ ਕੇ ਇਹਨਾਂ ਕਾਨੂੰਨਾਂ ਦੇ ਬਰਖਿਲਾਫ਼ ਖੜੀਆਂ ਨੇ ਜਿੰਨਾ ਇਹਨਾਂ ਕੋਲ ਤਾਣ ਹੈਗਾ ਉਹਨਾਂ ਨਹੀਂ ਲਾ ਰਹੀਆਂ ਇਸ ਗੱਲ ਨੂੰ ਕਿੰਨੀ ਵਾਰ ਕਿਹਾ ਜਾਵੇ ਕਿ ਰਾਹੁਲ ਗਾਂਧੀ ਦਿੱਲੀ ਚ ਬੈਠੇ ਨੇ ਪ੍ਰਧਾਨ ਮੰਤਰੀ ਮੋਦੀ ਵੀ ਦਿੱਲੀ ਚ ਬੈਠਾ ਹੋਇਆ ਪੂਰੇ ਭਾਰਤ ਦੇ ਵਿੱਚ ਇਹਨਾਂ ਦੇ ਕਾਰਕੁਨ ਨੇ ਕਾਂਗਰਸ ਦੇ ਕਿਉਂ ਨਹੀਂ ਕੀਤਾ ਜਾਂਦਾ ਕਿ ਇੱਕ ਵਾਰੀ ਕਾਂਗਰਸ ਪਾਰਟੀ ਪੂਰੇ ਭਾਰਤ ਵਿੱਚੋਂ ਆਪਦੇ ਜਿਹੜੇ ਪਾਰਟੀ ਨਾਲ ਜੁੜੇ ਹੋਏ ਕਿਸਾਨ ਨੇ ਉਹਨਾਂ ਨੂੰ ਇਕੱਠੇ ਕਰਕੇ ਪਾਰਲੀਮੈਂਟ ਦਾ ਘਿਰਾਓ ਨਹੀਂ ਕਰਦੀ ਪੀਐਮ ਦੇ ਦਫ਼ਤਰ ਦਾ ਘਿਰਾਓ ਨਹੀਂ ਕਰਦੀ ਪੀਐਮ ਨੂੰ ਮਿਲ ਨਹੀਂ ਜਾਂਦੀ ਜਦੋਂ ਕੈਪਟਨ ਅਮਰਿੰਦਰ ਸਿੰਘ ਪੀਐਮ ਮੋਦੀ ਨੂੰ ਮਿਲਣ ਜਾਂਦੇ ਨੇ ਉੱਥੇ ਵੀ ਇਹ ਗੱਲ ਬਾਹਰ ਆ ਕੇ ਕਰਦੇ ਨੇ ਪ੍ਰੈਸ ਨਾਲ ਕਿ ਇਸ ਮੋਰਚੇ ਨਾਲ ਦੇਸ਼ ਦੀ ਅੰਦਰੂਨੀ ਸੁਰੱਖਿਆ ਨੂੰ ਖਤਰਾ ਹੈ ਪਾਕਿਸਤਾਨ ਵੱਲੋਂ ਤਾਂ ਜ਼ਿਆਦਾ ਹੀ ਖਤਰਾ ਹੈ ਕਦੇ ਵੀ ਬਾਹਰ ਆ ਕੇ ਪ੍ਰੈਸ ਨੂੰ ਮੁਖਾਤਬ ਹੋਏ ਕੈਪਟਨ ਸਾਹਿਬ ਨੇ ਇਹ ਗੱਲ ਨਹੀਂ ਕਹੀ ਕਿ ਮੈਂ ਪੀਐਮ ਤੋਂ ਸਰਬ ਪਾਰਟੀ ਮੀਟਿੰਗ ਦੇ ਵਫਦ ਲਈ ਟਾਈਮ ਮੰਗਿਆ ਹੈ ਜਾਂ ਅਸੀਂ ਇਸ ਤੋਂ ਅੱਗੇ ਕਿਹੜਾ ਕਦਮ ਉਠਾਵਾਂਗੇ ਤਾਂ ਇਹ ਗੱਲ ਬਿਲਕੁਲ ਕੋਰੀ ਹੈ ਕੋਈ ਵੀ ਇਹਨਾਂ ਕਰਦਾ ਸੁਹਿਰਦ ਹੈ ਨਹੀਂ ਗਾ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਅਸੀਂ ਆਵਾਂਗੇ ਭਾਰਤ ਬੰਦ ਦਾ ਰਾਜਨੀਤੀ ਦੇ ਰਾਹ ਭਾਰਤ ਬੰਦ ਸਿਆਸੀ ਸਿਸਟਮ ਲਈ ਕਿਹੜੇ ਬੈਰੀਕੇਡ ਖੜੇ ਕਰ ਰਿਹਾ ਅਸੀਂ ਇਸ ਸਵਾਲ ਤੇ ਵਾਪਸ ਆ ਰਹੇ ਕਿ ਭਾਰਤ ਬੰਦ ਸਿਆਸੀ ਸਿਸਟਮ ਲਈ ਕਿਹੜੇ ਬੈਰੀਕੇਡ ਖੜੇ ਕਰ ਰਿਹਾ ਵਸੀਮ ਰਾਜਾ ਕਦੇ ਕਾਂਗਰਸ ਨੇ ਸਰਬ ਪਾਰਟੀ ਵਫਦ ਦੇ ਲਈ ਵਕਤ ਮੰਗਿਆ ਪ੍ਰਧਾਨ ਮੰਤਰੀ ਕੋਲੇ ਪ੍ਰਧਾਨ ਮੰਤਰੀ ਕੋਲੋਂ ਕਿਉਂਕਿ ਅਰਸ਼ਪੀ ਖੜਿਆਲ ਕਹਿ ਰਿਹਾ ਕਿ ਅਸੀਂ ਵਕਤ ਮੰਗਿਆ ਵਕਤ ਮਿਲਿਆ ਨਹੀਂ
देखो केपी जी मैं उही मैं गल कर रहा सी, मैं इन्हां दी गल सुन रहा। आपने के कांग्रेस के बुलारे कह रहे हैं कि असीं वही प्रधानमंत्री का समा मंगते हैं, प्रधानमंत्री का समा नहीं मिलता। कैप्टन अमरिंदर सिंह जी आप मिल के आए हैं प्रधानमंत्री तो, पर कांग्रेस के होर भी कई लीडर जिहड़े आ लगातार मिलते आते हैं प्रधानमंत्री तो, ये किदां कह सकते प्रधानमंत्री जी समा नहीं दिंदे? इन्हां दा कोई भी मुख्यमंत्री किसी भी स्टेट का जिहड़े इन्हां दे मुख्यमंत्री ने जदों भी समा मंगिया होवे हर मुख्यमंत्री नूं समा मिलता। ये तो गल ये हो गई कि भाई जिन्नियां भी गल्लां सारी बीजेपी उत्ते कह दिओ, आपां समा प्रधानमंत्री को वक्त दो सर्व पार्टी देखो मेरी जानकारी जे तो इदां दी नहीं हैगी। जे इन्होंने भेजा होगा जे पार्टी वालों इन्होंने कोई चिट्ठी भेजी हुई है जां पीएम नूं लिखा होया तो ये दस दिन मैनूं तां नहीं लग रहा। ये गल कर रहे कि राहुल गांधी जी ट्वीट करके टाइम मंगदे आ, भाई जे इदां दी गल सी कि ते इन्हां नूं सारी पार्टियां दी सहमति बना के चिट्ठी भेजो, प्रधानमंत्री जी क्यों ना समा देणगे? अर्शद खड़ियाल कोई फैक्ट दे दो सर वी जिहड़ा तुसीं वक्त मिलिया मंगिया होवे ते तुहानूं मिलिया ना होवे। मैं सिर्फ इतना कह रहा कि बीजेपी ऑल इंडिया पॉलिटिकल पार्टीज मीट कदे होल्ड नहीं करूगी। मैं तुम्हें दस देना इहदा कारण। सर एक मिनट खड़ियाल साहब तुसीं कारण ना दसो। खड़ियाल साहब एक मिनट मैं सुन रहा ना। खड़ियाल साहब मैं सुन रहा तुसीं ओ चिट्ठी दिखा दो जिहड़ी तुसीं लिखी है जिहदा जवाब उन्होंने नहीं दिता। मैनूं चिट्ठी दिखा दो। ऑल इंडिया पॉलिटिकल पार्टी मीडिया से डिमांड की है, साड़ी डेलीगेशन ने की है, कैप्टन साहब ने की है, राहुल गांधी जी ने की है, तो डेलीगेशन च लीडर सिगे 12। मैं तुम दस देना लिखती प्रूफ दे दूंगा तुम। दूजी गल AIPPM बीजेपी होल्ड नहीं करती, मैं उसका कारण तुम दस रहा है। इन्होंने कानून बनाया जे यही ऑल इंडिया पोलिटिकल पार्टी मीट सद लूगी इन्हों का मोटिव ऑब्जेक्टिव डिफीट हो जूगा। ये नहीं करने के जोर लाहट है अगे भी जोर लाते रहेंगे। दूजी गल मैं तुम दस एक चीज, एक मिनट एंटी फार्म बिल्स असी पास किए, SAP गन्ने ते असी वधाया, शहीद जिहड़े किसान होए बॉर्डर ते असी सरकारी जॉब्स दे रहे उन्हां नूं, डिजिटाइजेशन ऑफ MSP नूं असी प्रोटेस्ट कीता जदों किसान नाल अपना लड़े सी बीजेपी, जदों हरियाणा SDM ने कांड कीता उदों असी मांग कीती भी डिसमिस करो। हजे तुसीं कहिंदे वी किसान नाल खड़े हैं। मैं वापस आ रहा डाटा गर्ग सर। सर पार्टी वफद कहते असी डिमांड की है, बीजेपी कहती डिमांड नहीं की, किसान कहते इन्होंने कदम डिमांड नहीं की। डाटा गर्ग तुम इसे चाना पा सकते हो ये सर पार्टी वफद कि मिलाना चाहते थे जो नहीं मिले? बिल्कुल पहली गल तो मैं वसीम जी ने इस गल की वधाई देवगा भी जिमें आम मैं बीजेपी के प्रवक्ता हूँ पिछले समय से बोलते सुनना उदों इन्होंने बहुत ही धमल नाल गल करी है, भावें असं इन्हों की गल नाल एग्री नहीं करते पर गल करन दा स्टाइल बहुत वधिया रहा है, इस करके मैनू चंगा लग्या है। ते दूजी गल मैं ये कहांगा जो कांग्रेस के वक्ता कह रहे हैं वो कुछ गल मेरे ख्याल है तत्थ जिहड़े ने इधर उधर कर रहे हैं। गन्ने की SAP उत्तराखंड च ज्यादा सी, UP च ज्यादा सी, पंजाब नालों हरियाणा च ज्यादा सी, तिन्ने BJP दी सरकारां सी इन्होंने जिदे ये करी है 360 उदों पहला इन्हां दे प्रधान ने ट्वीट करिया सी ते इन्होंने उदों बाद बधाई फिर हरियाणा ने कॉम्पीटिशन जाके 362 करती, पर पहला तिन्ने BJP सरकारां च SAP गन्ने की पंजाब नालों वध सी। ये कढ रहे रिकॉर्ड अपना एक गल होनी 360। दूजी गल मैं ये कहांगा यह किसान नेतावान ने ठीक कहा है 480 पेज जो रिपोर्ट है जिहड़ी GATT जनरल एग्रीमेंट ऑन ट्रेड एंड टैरिफ जिन्हों पहला कहा सी डंकल ड्राफ्ट, आर्थर डंकल ने वो बनाई सी, असी उहदियां कापियां करा के 93 दे विच MP-ਆਂ ਨੂੰ ਵੰਡੀਆਂ ਕਿ ਇਹਨੂੰ ਨਾ ਪਾਸ ਹੋਣ ਦਿਓ। ਉਹ ਨਰਸਿਮਾ ਰਾਓ ਜੀ ਦੀ ਸਰਕਾਰ ਡਾਕਟਰ ਮਨਮੋਹਨ ਸਿੰਘ ਵਿੱਤ ਮੰਤਰੀ ਸੀਗੇ ਉਦੋਂ ਪਾਸ ਹੋਈ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ, ਇਹ ਸਾਨੂੰ ਮੰਨਣਾ ਚਾਹੀਦਾ। ਔਰ ਕਿਸਾਨ ਨੇਤਾ ਨੇ ਠੀਕ ਕਿਹਾ ਵੀ ਸਭ ਇਸ ਤਰ੍ਹਾਂ ਹੀ ਨੇ। ਹੁਣ ਤੀਜੀ ਗੱਲ ਮੈਂ ਕਹਿਣਾ ਜਿਹੜਾ ਵਫਦ ਦੀ ਸਵਾਲ ਹੈ ਵਫਦ ਦੇ ਉੱਤੇ ਮੈਂ ਗੱਲ ਕਰ ਰਿਹਾ ਲੰਬੀ ਨਹੀਂ ਕਰ ਰਹੀ ਕਿਸੇ ਕਰਕੇ, ਬਾਕੀ ਨੇ ਸਭ ਲੰਬੀ ਕਰੀ ਆ ਔਰ ਮੇਰਾ ਪਿਛਲੇ ਸੈਗਮੈਂਟ 'ਚ ਵੀ ਨਹੀਂ ਮੈਂ ਬੋਲਿਆ ਕਿ ਉਹਦੇ ਵਿੱਚ ਇਹ ਹੈ ਕਿ
ਇਹ ਜਿਹੜਾ ਵਫਦ ਜਾ ਕੇ ਇੱਕ ਰਸਮੀ ਜੀ ਕਾਰਵਾਈ ਕਰਨੇ ਦਾ, ਜਿਵੇਂ ਇੱਥੇ ਵਿਰੋਧੀ ਧਿਰ ਕਹਿ ਦਿੰਦੀ ਹੈ ਇੱਕ ਦਿਨ ਦਾ ਸੈਸ਼ਨ ਆ ਜੀ, ਅਸੀਂ ਤਾਂ ਇਹਨਾਂ ਨੂੰ ਕਿਹਾ ਸੀ ਨਾ ਵੱਧ ਕਰੋ, ਪਰ ਉਹਦੇ ਵਾਸਤੇ ਜੋ ਕੰਕਰੀਟ ਪਲੇਟਫਾਰਮ ਨੇ ਉਹ ਇਹਨਾਂ ਨੇ ਨਹੀਂ ਕਰੇ। ਇਹਨਾਂ ਨੇ ਇੱਕੋ ਪਲੇਟਫਾਰਮ ਇੱਥੇ ਪੰਜਾਬ 'ਚ ਯੂਜ਼ ਕਰਿਆ ਸੀ, ਉਹ ਸੀਗਾ ਵਿਧਾਨ ਸਭਾ ਦਾ ਪਲੇਟਫਾਰਮ, ਜਿੱਥੇ 115 MLA ਇਕੱਠੇ ਹੋਏ ਸੀ, ਇਕੱਠੇ ਹੋ ਕੇ ਗਵਰਨਰ ਸਾਹਿਬ ਨੂੰ ਜਾ ਕੇ ਜੋ ਮਤਾ ਵੀ ਪਾਸ ਹੋਇਆ, ਹਾਲਾਂਕਿ ਉਹ ਮਤੇ ਦੇ ਵਿੱਚ ਆਰਟੀਕਲ 245 ਦਾ ਕਿਤੇ ਜ਼ਿਕਰ ਨਹੀਂ ਸੀ, ਸ਼ਾਇਦ ਇਹਨਾਂ ਦੇ ਵਕੀਲਾਂ ਨੇ ਸਟੱਡੀ ਵਗੈਰਾ ਕਰਕੇ, ਸਿਆਣੇ ਹੁੰਦੇ ਨੇ ਵਕੀਲ, ਉਹਨਾਂ ਦੀ ਸ਼ਾਇਦ ਰਾਏ ਇਹ ਹੋਵੇ ਵੀ ਨਹੀਂ ਆਪਾਂ ਨੂੰ ਆਹ ਨਹੀਂ ਆਹ ਲਿਖਣਾ ਚਾਹੀਦਾ, ਉਹ ਕਿਉਂਕਿ ਜਿਹੜਾ ਲੀਗਲ ਐਕਸਪਰਟ ਹੈ ਉਹਦੀ ਗੱਲ ਜ਼ਿਆਦਾ ਮੰਨੀ ਜਾਏਗੀ, ਉਹ ਮੇਰੀ ਨਹੀਂ ਸੁਣਨੀ ਚਾਹੀਦੀ, ਮੇਰੀ ਗੱਲ ਡਾਕਟਰੀ 'ਚ ਸੁਣ ਲੈਣ ਤਾਂ ਸੁਣ ਲੈਣ। ਸੋ ਉਹਦੇ ਵਿੱਚ ਕਰਿਆ, ਪਰ ਉਸ ਤੋਂ ਬਾਅਦ ਜਦ ਉਹਨਾਂ ਨੇ ਅਪਮੈਨਸ਼ਿਪ ਹੋ ਗਈ ਵੀ ਇਹ ਤਾਂ ਕਾਂਗਰਸ ਦਾ ਹੀ ਕੰਮ ਹੈ, ਬੀਜੇਪੀ ਨੇ ਤਾਂ ਵੱਖਰਾ ਰਹਿਣਾ ਸੀ, ਦੋਵੇਂ ਵੱਖਰੀ ਰਹੇ, ਉਹਦੇ ਵਿੱਚ ਵੀ ਇਹ ਗੜਬੜ ਹੋਈ ਹੈ। ਪਰ ਜੇ ਅਸੀਂ ਇਹਨੂੰ ਕਹਿ ਦਈਏ ਕਿ ਅੱਜ ਵੀ ਜੇ ਜਿਹੜੀਆਂ ਇਹਨਾਂ ਦੀਆਂ ਆਪਣੀਆਂ ਚਾਹੇ ਬੀਜੇਪੀ ਦੀਆਂ ਵੀ ਨੇ, ਸਟੇਟਾਂ ਦੇ ਅਧਿਕਾਰ ਤਾਂ ਸਭ ਵਾਸਤੇ ਨੇ, ਸਟੇਟਾਂ ਦੇ ਅਧਿਕਾਰ ਦੇ ਮੁਤਾਬਕ ਜਿਹੜੇ ਕਾਂਗਰਸ ਦੇ ਵਕਤਾਂ ਨੇ ਕਿਹਾ ਬਿਲਕੁਲ ਇਹਨਾਂ ਕੋਲ ਕੋਈ ਕੇਂਦਰ ਕੋਲ ਕੋਈ ਰਾਈਟ ਨਹੀਂ ਹੈ ਇਹ ਕਾਨੂੰਨ ਬਣਾਉਣ ਦਾ, ਈਵਨ ਐਸੈਂਸ਼ੀਅਲ ਸਰਵਿਸ ਦੇ ਚੁੱਪ ਨੇ, ਐਸੈਂਸ਼ੀਅਲ ਸਰਵਿਸ ਦੇ ਉੱਤੇ ਵੀ ਉਹ ਹੋਰਡਿੰਗ ਨੂੰ ਰੋਕਣ ਵਾਸਤੇ, ਭਾਅ ਦੇ ਉੱਤੇ ਕੰਟਰੋਲ ਕਰਨ ਵਾਸਤੇ, ਲੋਕਾਂ ਨੂੰ ਜ਼ਰੂਰੀ ਵਸਤਾਂ ਬਰਾਬਰਤਾ ਨਾਲ ਉਪਲਬਧ ਕਰਾਉਣ ਵਾਸਤੇ ਸੀ, ਥੋੜ੍ਹਾ ਰੋਕਣ ਵਾਸਤੇ ਸੀ, ਨਾ ਕਿ ਉਹ ਜ਼ਖੀਰੇਬਾਜ਼ੀ ਵਾਸਤੇ। ਸੋ ਉਹ ਵੀ ਇਹਨਾਂ ਨੂੰ ਅਧਿਕਾਰ ਨਹੀਂ ਸੀ, ਆਰਟੀਕਲ 369 ਦੇ ਵਿੱਚ ਸਪਸ਼ਟ ਹੈ, ਔਰ ਉਹਦੀ ਬਹਿਸ ਹੋਈ ਹੈ 7 ਅਕਤੂਬਰ 1949 ਨੂੰ ਕਾਨਸਟੀਚਿਊਟ ਅਸੈਂਬਲੀ 'ਚੋਂ ਪੜ੍ਹ ਲੈਣ ਸਾਰਾ ਕੁਛ, ਜਿਹੜਾ ਆਪਾਂ ਨੂੰ ਪਤਾ ਵੀ ਕਿਉਂ ਬਣਿਆ ਹੈ। ਸੋ ਇਸ ਕਰਕੇ ਅੱਜ ਇਹ ਕਹਿਣਾ ਕਿ ਜੀ ਅਸੀਂ ਜਾਣਦੇ ਹਾਂ, ਅੱਜ ਵੀ ਇਹ ਪਾਸ ਕਰ ਸਕਦੇ ਨੇ, ਜਿਵੇਂ ਤਾਮਿਲਨਾਡੂ ਨੇ ਕਰਿਆ ਹੀ ਹੈ ਕਿ ਜੀ ਇਹ ਜਿਹੜੇ 245 ਦੇ ਅੰਦਰ ਇਹ ਜਿਹੜੇ ਐਕਟ ਤਿੰਨੇ ਪਾਸ ਕਰੇ ਨੇ ਇਹ ਗੈਰ ਸੰਵਿਧਾਨਕ ਨੇ, ਕਿਉਂਕਿ ਸੰਵਿਧਾਨ ਦੇ ਸਬਜੈਕਟ ਟੂ ਦੀ ਪ੍ਰੋਵੀਜ਼ਨ ਆਫ ਦਿਸ ਕਨਸਟੀਟਿਊਸ਼ਨ ਹੈ ਨਹੀਂ, ਇਸ ਕਰਕੇ ਅਸੀਂ ਨਹੀਂ ਮੰਨਦੇ, ਇਹ ਨਹੀਂ ਪਾਸ ਕਰਿਆ। ਠੀਕ ਠੀਕ ਹਰਨੇਕ ਸਿੰਘ ਜੀ, ਮੈਂ ਤੁਹਾਡੇ ਤੋਂ ਹਮੇਸ਼ਾ ਇਹ ਸਵਾਲ ਕਰਦਾ, ਮੈਨੂੰ ਵੀ ਅਜੀਬ ਲੱਗਣ ਲੱਗ ਪਿਆ ਕਿ ਇਹ ਸਵਾਲ ਮੈਂ ਕਿਉਂ ਪੁੱਛਦਾ, ਪਰ ਇਹ ਸਵਾਲ ਸਾਰੇ ਕਰਦੇ ਆ ਜਿਹੜੇ ਪੰਜਾਬ ਤੋਂ ਬਾਹਰ ਬੈਠੇ ਲੋਕ ਹੈ, ਚਾਹੇ ਉਹ ਬਾਕੀ ਸੂਬਿਆਂ ਵਿੱਚ ਹੈ, ਚਾਹੇ ਉਹ ਵਿਦੇਸ਼ਾਂ ਵਿੱਚ ਬੈਠੇ, ਉਹ ਇਹ ਸਵਾਲ ਜ਼ਰੂਰ ਕਰਦੇ ਆ। ਤੁਸੀਂ ਭਾਰਤ ਬੰਦ ਕਰ ਲੈਂਦੇ ਹੋ, ਤੁਸੀਂ ਧਰਨੇ ਲਾ ਲੈਂਦੇ ਹੋ, ਤੁਹਾਨੂੰ 10 ਮਹੀਨੇ ਹੋ ਗਏ, ਤੁਸੀਂ 11 ਮੀਟਿੰਗਾਂ ਕਰ ਲਈਆਂ, ਇੱਕ ਗੈਰ ਰਸਮੀ ਮੀਟਿੰਗ ਕਰ ਲਈ, ਤੁਸੀਂ ਹੁਣ ਤੱਕ ਖੱਟਿਆ ਕੀ ਹੈ? ਇਹ ਸਵਾਲ ਸਰ ਸਾਰੇ ਕਰਦੇ ਆ, ਮੈਨੂੰ ਇਹ ਪੁੱਛਣਾ ਪੈ ਰਿਹਾ ਕਿਉਂਕਿ ਮੈਂ ਨਾ ਸਵਾਲ ਇਹ ਕਰੂੰਗਾ ਤਾਂ ਫਿਰ ਲੋਕ ਮੈਨੂੰ ਕਹਿਣਗੇ ਤੂੰ ਇਹਨਾਂ ਨੂੰ ਸਵਾਲ ਕਿਉਂ ਨਹੀਂ ਪੁੱਛਿਆ ਹੈਗਾ। ਹਰਨੇਕ ਸਿੰਘ ਰਣ, ਅਸੀਂ ਖੱਟਿਆ ਆ ਜੇ ਮੈਂ ਜੀ ਜੀ ਬੋਲੋ ਬੋਲੋ ਬਹੁਤ ਚੇਤਨਾ ਦਾ ਪੱਧਰ ਏ। ਅੱਗੇ ਵੀ ਕਿਹਾ ਸੀ ਕਿ ਜੇ ਅਸੀਂ 50 ਸਾਲ ਵੀ ਆਪਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਲੋਕਾਂ ਤੱਕ ਪਹੁੰਚ ਕੇ ਉਹਨਾਂ ਦਾ ਰਾਜਨੀਤਿਕ ਚੇਤਨਾ ਦਾ ਜਿਹੜਾ ਪੱਧਰ ਏ ਜੇ ਉਹਨੂੰ ਅਸੀਂ ਵਧਾਉਣ ਦੀ ਕੋਸ਼ਿਸ਼ ਕਰਦੇ ਤਾਂ ਸ਼ਾਇਦ ਇੰਨਾ ਨਾ ਵੱਧ ਸਕਦਾ ਜਿਹੜਾ ਅਸੀਂ ਇਸ ਸੰਘਰਸ਼ ਦੇ ਨਾਲ ਜੋੜ ਕੇ ਲੋਕਾਂ ਨੂੰ ਇੰਨਾ ਸਿਆਣਾ ਕਰ ਸਕੇ ਹਾਂ। ਅੱਜ ਜਦੋਂ ਵੀ ਇਹ ਲੋਕ ਪਿੰਡਾਂ ਦੇ ਵਿੱਚ ਵੋਟ ਲੈਣ ਆਉਂਦੇ ਨੇ ਤਾਂ ਲੋਕਾਂ ਦੇ ਮਸਲੇ ਕੇਵਲ ਤੇ ਕੇਵਲ ਗਲੀਆਂ ਨਾਲੀਆਂ ਸਿਵਿਆਂ ਤੋਂ ਮਹਿਦੂਦ ਨਹੀਂ ਹੁੰਦੇ। ਅੱਜ ਲੋਕ ਪੁੱਛਦੇ ਨੇ ਕਿ ਖੇਤੀ ਨੀਤੀ ਤੁਹਾਡੇ ਕੋਲ ਕਿਹੜੀ ਏ, ਤੁਹਾਡੇ ਕੋਲ ਸਿੱਖਿਆ ਨੀਤੀ ਕਿਹੜੀ ਏ, ਤੁਹਾਡੇ ਕੋਲ ਸਿਹਤ ਵਾਸਤੇ ਕਿਹੜੀ ਨੀਤੀ ਏ। ਇਹ ਸਾਡਾ ਸੰਘਰਸ਼ ਦੀ ਪ੍ਰਾਪਤੀ ਏ ਕਿ ਅੱਜ ਲੋਕਾਂ ਨੂੰ ਕੁਝ ਸੁਣੀਏ ਕੁਝ ਕਹੀਏ ਤੇ ਨਾਨਕ ਦੇ ਅਨੁਸਾਰ 74 ਸਾਲ ਸੁਣ ਕੇ ਅੱਜ ਅਸੀਂ ਬੋਦਲ ਲਾਇਆ। ਇੱਕ ਗੱਲ ਹੋਰ ਜੀ, ਮੇਰੀ ਇਸ ਗੱਲ ਨਾਲ ਐਗਰੀ ਸਾਰੇ ਕਰਨ ਜਾਂ ਨਾ ਕਰਨ, ਭਾਰਤ ਦੀ ਜਿਹੜੀ ਬੀਜੇਪੀ ਦੀ ਸਰਕਾਰ ਏ ਜਿਹੜੀ RSS ਦਾ ਇੱਕ ਅੰਗ ਏ, ਹਿੰਦੂ ਫਾਸ਼ੀਵਾਦੀ ਏਜੰਡਾ ਲੈ ਕੇ ਸਰਕਾਰ ਬਣਾਈ ਔਰ ਹਿੰਦੂ ਫਾਸ਼ੀਵਾਦੀ ਏਜੰਡੇ ਦੇ ਤਹਿਤ ਅੱਗੇ ਵੱਧ ਰਹੀ ਸੀ। ਜਿਹੜੇ ਦਿਨ ਦਾ ਸੰਘਰਸ਼ ਆਇਆ ਏ ਉਹਦੇ ਉਸ ਹਿੰਦੂ ਫਾਸ਼ੀਵਾਦੀ ਏਜੰਡੇ ਨੂੰ ਠੱਲ ਪਈ ਏ। ਇਹ ਸਾਡੀਆਂ ਮੁੱਖ ਪ੍ਰਾਪਤੀਆਂ ਨੇ, ਇਹਦੇ ਨਾਲ ਹੋਰ ਵੀ ਸੈਂਕੜੇ ਨੇ। ਠੀਕ ਹੈ, ਅਸ਼ਵੀ ਖੜਿਆਲ ਇੱਕ ਲਾਈਨ ਦੇ ਵਿੱਚ ਗੱਲ ਕਰੀਓ ਜਿਹੜੀ ਕਰਨੀ ਹੈ, ਪਲੀਜ਼ ਮਿਸਟਰ ਖੜਿਆਲ। ਕ੍ਰਿਸ਼ੀ ਕਾਨੂੰਨਾਂ ਨਾਲ ਬਹੁਤ ਦਿੱਕਤਾਂ ਪ੍ਰੋਬਲਮਸ ਆਉਂਦੀਆਂ। SDM ਹੁਣ ਐਡਜੁਡੀਕੇਟ ਕਰਿਆ ਕਰੂਗਾ, ਆਪਾਂ ਆਲਰੇਡੀ ਦੇਖ ਲਿਆ SDM ਨੇ ਹਾਲ ਕੀ ਕੀਤਾ ਸੀ ਕਿਸਾਨਾਂ ਦਾ। ਦੂਜੀ ਗੱਲ, ਇਨਫਲੇਸ਼ਨ ਰੈਗੂਲੇਟ ਨਹੀਂ ਕਰ ਸਕਣਗੇ ਇਹ। ਤੀਜੀ ਗੱਲ, ਹੋਰਡਿੰਗ ਤੇ ਸਟਾਕ ਪਾਇਲਿੰਗ ਅਲਾਓ ਕਰਤੀ, ਪਹਿਲਾਂ ਸਜ਼ਾ ਹੁੰਦੀ ਸੀ ਹੁਣ ਸਜ਼ਾ ਰਹਿ। ਚੌਥੀ ਗੱਲ, ਹਰਿਆਣੇ ਨੇ 2 ਰੁਪਏ ਭਾਅ ਵਧਾਇਆ ਡਾਕਟਰ ਸਾਹਿਬ, ਅਸੀਂ 50 ਰੁਪਏ ਵਧਾਇਆ, ਬੜਾ ਫਰਕ ਹੁੰਦਾ, 2 ਰੁਪਏ ਦੀ ਅੱਜ ਕੱਲ੍ਹ ਟ੍ਰੋਫੀ ਵੀ ਨਹੀਂ ਆਉਂਦੀ। ਚੌਥੀ ਗੱਲ, ਪੰਜਵੀਂ ਗੱਲ ਇਹ ਹੈ ਕਿ ਐਂਟੀ ਫਾਰਮ ਬਿਲਸ ਅਸੀਂ ਦੂਜੀ ਵਾਰੀ ਪਾਸ ਕਰਨ ਚੱਲੇ ਹਾਂ, ਪਹਿਲਾਂ 20 ਅਕਤੂਬਰ 2020 ਨੂੰ ਕੀਤੇ ਸੀ, ਫਿਰ ਕਰਨ ਜਾ ਰਹੇ ਹਾਂ, ਵਿਚ ਓਨਲੀ ਗੋਸ ਟੂ ਪ੍ਰੂਫ ਕਿ ਕਾਂਗਰਸ ਕਿਸਾਨਾਂ ਨਾਲ ਖੜੀ ਹੈ। ਲਾਸਟ ਬਟ ਨਾਟ ਦ ਲੀਸਟ, ਤੁਸੀਂ 245 ਦੀ ਗੱਲ ਕੀਤੀ, ਵਿਦ ਡਿਊ ਰਿਸਪੈਕਟ ਡਾਕਟਰ ਸਾਹਿਬ, ਇਹ ਚੀਜ਼ ਇਹ ਜਸਟੀਫਾਈ ਨਹੀਂ ਕਰਦੀ ਕਿ ਕਾਨੂੰਨ ਨਹੀਂ ਆ ਸਕਦੇ ਸੀ, ਇਹ ਸਮਾਂ ਦੀ ਉਲਟ ਹੈ।
ਇਹ ਕਹਿੰਦੀ ਹੈ ਨੋ ਲਾ ਮੇਡ ਬਾਈ ਪਾਰਲੀਮੈਂਟ ਸ਼ਾਲ ਬੀ ਡੀਮਡ ਟੂ ਬੀ ਇਨਵੈਲਿਡ ਔਨ ਦਾ ਗਰਾਊਂਡ ਦੈਟ ਇਟ ਵੁੱਡ ਹੈਵ ਐਕਸਟਰਾ ਟੈਰੀਟੋਰੀਅਲ ਆਪਰੇਸ਼ਨ। ਸਰ 245 ਇਹਨੂੰ ਜਸਟੀਫਾਈ ਜ਼ਰੂਰ ਕਰ ਦੂਗਾ, ਇਹਨੂੰ ਖਾਰਜ ਨਹੀਂ ਕਰੂਗਾ, ਇਹ ਮੈਂ ਤੁਹਾਨੂੰ ਕਲੈਰੀਫਾਈ ਕਰ ਦਿੰਦਾ ਵਿਦ ਡਿਊ ਰਿਸਪੈਕਟ। ਲਾਸਟ ਚੀਜ਼ ਬਸ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਬੜੇ ਇਲਜ਼ਾਮ ਲਾਏ ਹੈ, ਲੇਕਿਨ ਤੱਥ ਜਿਹੜੇ ਹੈਗੇ ਉਹ ਲੋਕਾਂ ਦੇ ਮੂਹਰੇ ਹੈ। ਅਸੀਂ ਟਾਈਮ ਐਂਡ ਅਗੇਨ ਪ੍ਰੂਵ ਕਰਦੇ ਰਹੇ ਹਾਂ ਕਿ ਕਿਸਾਨਾਂ ਨਾਲ ਕਾਂਗਰਸ ਖੜੀ ਸੀ, ਖੜੀ ਹੈ। ਚਲੋ ਠੀਕ ਠੀਕ ਹੈ ਡਾਕਟਰ ਗਰਗ, ਸਰ ਲਾਸਟ ਕਮੈਂਟ ਮੈਨੂੰ ਤੁਹਾਡਾ ਚਾਹੀਦਾ। ਹਰਨੇਕ ਸਿੰਘ ਹਰਾ ਨੇ ਕਿਹਾ ਕਿ ਬੌਧਿਕ ਚੇਤਨਾ ਆਈ ਆ ਲੋਕਾਂ ਦੇ ਵਿੱਚ, ਸਾਡੀ ਪ੍ਰਾਪਤੀ ਹੈ ਬਹੁਤ ਵੱਡੀ। ਇਹਨਾਂ ਨੇ ਕਿਹਾ ਕਿ ਜਿਸ ਤਰੀਕੇ ਨਾਲ ਇੱਕ ਏਜੰਡਾ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ ਸੀ ਲੋਕਾਂ ਅੱਗੇ, ਉਸ ਏਜੰਡੇ ਨੂੰ ਅਸੀਂ ਠੱਲ ਪਾਈ ਹੈ। ਡਾਕਟਰ ਗਰਗ, ਤੁਹਾਨੂੰ ਲੱਗਦਾ ਕਿ ਇਹ ਜਿਹੜਾ ਸਭ ਕੁਝ ਬੌਧਿਕ ਚੇਤਨਾ ਜਿਹੜੀ ਗੱਲ ਕਰਦੇ ਪਏ ਹਰਨੇਕ ਸਿੰਘ ਹਰੀ, ਇਹ ਜਿਹੜਾ ਸਿਆਸੀ ਸਿਸਟਮ ਹੈ ਸਾਡਾ ਜਿਹੜਾ ਹੁਣ ਚੱਲ ਰਿਹਾ ਮੌਜੂਦਾ, ਉਹਦੇ ਅੱਗੇ ਬੈਰੀਕੇਡਿੰਗ ਹੈ ਇਹ ਜਿਹੜਾ ਅੰਦੋਲਨ ਹੈ? ਬਿਲਕੁਲ ਠੀਕ ਹੈ ਤੁਹਾਡੀ ਗੱਲ। ਮੈਂ ਖੜਿਆਬ ਸਾਹਿਬ ਦੀ ਗੱਲ ਦਾ ਇੱਕ ਪੜ੍ਹ ਕੇ ਸੁਣਾਵਾਂਗਾ, ਹੋ ਸਕਦਾ ਹੈ ਕੋਈ ਹੋਰ ਅਮੈਂਡਮੈਂਟ ਹੋਵੇ, ਮੈਨੂੰ ਪਤਾ ਨਹੀਂ। ਲਿਖਿਆ ਸਬਜੈਕਟ ਟੂ ਦੀ ਪ੍ਰੋਵੀਜ਼ਨ ਸਰ ਕਲਾਸ 1, ਸਬਜੈਕਟ ਟੂ ਦੀ ਪ੍ਰੋਵੀਜ਼ਨ ਆਫ ਦਿਸ ਕੰਸਟੀਟਿਊਸ਼ਨ ਪਾਰਲੀਮੈਂਟ ਮੇ ਮੇਕ ਲਾਜ਼ ਫਾਰ ਹੋਲ ਆਰ ਐਨੀ ਪਾਰਟ ਆਫ ਦੀ ਟੈਰੀਟਰੀ ਆਫ ਇੰਡੀਆ ਐਂਡ ਦੀ ਲੈਜਿਸਲੇਚਰ ਆਫ ਸਟੇਟ ਮੇ ਮੇਕ ਲਾਜ਼ ਫਾਰ ਦੀ ਹੋਲ ਆਰ ਐਨੀ ਪਾਰਟ ਆਫ ਦੀ ਸਟੇਟ। ਦਿਸ ਇਜ਼ 1, ਸਬਜੈਕਟ ਟੂ ਦੀ ਪ੍ਰੋਵੀਜ਼ਨ ਆਫ ਦਿਸ। ਸੈਕੰਡ ਹੈ, ਨੋ ਲਾ ਮੇਡ ਬਾਈ ਦੀ ਪਾਰਲੀਮੈਂਟ ਸ਼ੈਲ ਬੀ ਡੀਮਡ ਟੂ ਬੀ ਇਨਵੈਲਿਡ ਔਨ ਦੀ ਗਰਾਊਂਡਸ ਦੈਟ ਇਟ ਵੁੱਡ ਹੈਵ ਐਕਸਟਰਾ ਟੈਰੀਟੋਰੀਅਲ ਆਪਰੇਸ਼ਨ। ਐਕਸਟਰਾ ਟੈਰੀਟੋਰੀਅਲ ਆਪਰੇਸ਼ਨ ਦਾ ਮਤਲਬ ਹੈ ਵੀ ਪਾਵਰ ਤਾਂ ਹੈਗੀ ਪਾਰਲੀਮੈਂਟ ਕੋਲੇ, ਪਰ ਉਹਦੀ ਜਿਹੜਾ ਆਪਰੇਸ਼ਨ ਆ ਉਹ ਜ਼ਿਆਦਾ ਵੱਡੇ ਏਰੀਏ 'ਚ ਆ ਗਿਆ, ਇਹਨਾਂ ਕੋਲ ਪਾਵਰ ਹੀ ਨਹੀਂ ਹੈ। ਸੋ ਐਕਸਟਰਾ ਟੈਰੀਟੋਰੀਅਲ ਲਿਖਿਆ, ਇਹ ਨਹੀਂ ਲਿਖਿਆ ਵੀ ਜੇ ਉਤਲੇ ਨੂੰ ਕਲਾਸ 1 ਨੂੰ ਵਾਇਲੇਟ ਕਰਕੇ ਬਣਾਤਾ ਤਾਂ ਵੀ ਇਹ ਪਾਰਲੀਮੈਂਟ ਨਾਲ ਠੀਕ ਹੋਏਗਾ। ਜੇ ਕੋਈ ਹੋਰ ਹੋਵੇ ਸ਼ਾਇਦ ਹੋਵੇ, ਕਿਉਂਕਿ ਇਹ ਆਪ ਸ਼ਾਇਦ ਲੀਗਲ ਹਿਊਮਨਿਟੀ ਹੈ, ਇਹ ਬੈਟਰ ਜਾਣਦੇ ਹੋਣਗੇ, ਇਹਨਾਂ ਨੂੰ ਬੈਟਰ ਇੰਟਰਪ੍ਰੇਸ਼ਨ ਆਉਂਦੀ ਹੈ। ਪਰ ਮੈਂ ਤਾਂ ਕਿਉਂਕਿ ਸਧਾਰਨ ਅੰਗਰੇਜ਼ੀ ਓ ਦੇਖ ਸਕਦਾ ਜਿੰਨਾ ਕੁ ਮੇਰਾ ਸੁਪਰੀਮ ਕੋਰਟ ਹਾਈ ਕੋਰਟ ਜਾ। ਹੁਣ ਮੈਂ ਦੂਜੇ ਪਾਸੇ ਜਾਵਾਂਗਾ। ਦੂਜਾ ਪਾਸਾ ਇਹ ਹੈ, ਬਿਲਕੁਲ ਠੀਕ ਹੈ ਜੇ, ਬਲਕਿ 2-3 ਗੱਲਾਂ ਛੱਡਤੀਆਂ ਇਹਨਾਂ ਨੇ ਜੋ ਪ੍ਰਾਪਤੀਆਂ ਨੇ। ਅਸੀਂ ਜ਼ੋਰ ਲਾ ਲਿਆ ਸੀ ਇਹ ਦਿਖਾ ਕੇ ਵੀ ਅੰਗਰੇਜ਼ ਖਿੱਚ ਰਿਹਾ ਬੱਚੇ ਨੂੰ, ਉਹ ਕਹਿੰਦਾ ਮੇਰਾ ਗਊ ਤਾਂ ਮੇਰੀ ਹੈ ਕੰਨੜ, ਤੈਨੂੰ ਗਊ ਵੇਚਿਆ, ਬੱਚਾ ਥੋੜ੍ਹਾ ਵੇਚਿਆ। ਅਸੀਂ ਜਿਹੜਾ ਗੈਟ ਦੇ ਉੱਤੇ ਕੁਛ ਨਹੀਂ ਕਰ ਪਾਏ ਸੀ, ਵੱਡੇ ਵੱਡੇ ਪੋਸਟਰ ਬਣਾ ਕੇ ਇਹਨਾਂ ਨੇ 10 ਮਹੀਨਿਆਂ 'ਚ ਜੋ ਕਰਤਾ ਉਹ ਠੀਕ ਹੈ, ਇਹਨਾਂ ਨੇ 50 ਸਾਲ 'ਚ ਨਹੀਂ ਹੋ ਸਕਦਾ ਸੀ। ਇੱਕ ਗੱਲ, ਹਰ ਬੰਦੇ ਨੂੰ ਅੱਜ ਪਤਾ ਵੀ ਅਸੀਂ ਜ਼ਮੀਨ ਥੋੜ੍ਹਾ ਵੇਚਣੀ, ਅਸੀਂ ਅਬਾਨੀ ਅਡਾਨੀ ਨੂੰ ਥੋੜ੍ਹਾ ਦੇਣਾ, ਅਸੀਂ ਅਬਾਨੀ ਅਡਾਨੀ ਫੋਕਸ ਨਹੀਂ ਕਰ ਸਕੇ ਸੀ, ਅਸੀਂ ਵੀ ਇਸ ਗੱਲ ਦੇ ਉੱਤੇ ਕਰਦੇ ਰਹੇ ਹਾਂ। ਔਰਤਾਂ ਨੂੰ ਅੱਜ ਤੱਕ ਪੋਲੀਟੀਕਲ ਇਕੱਠਾਂ ਦੇ ਵਿੱਚ, ਟ੍ਰੇਡ ਯੂਨੀਅਨ ਦੇ ਵਿੱਚ ਔਰਤਾਂ ਨਹੀਂ ਅੱਗੇ ਆਉਂਦੀਆਂ ਸੀ, ਜਿੰਨੀਆਂ ਔਰਤਾਂ ਇੱਥੇ ਆਈਆਂ ਨੇ, ਜਿੰਨਾ ਡੈਮੋਕ੍ਰੈਟਿਕਲੀ ਡਿਸੀਜ਼ਨ ਲੈਣੇ ਨੇ ਉਹਨੇ ਡੈਮੋਕ੍ਰੇਸੀ ਕ੍ਰੈਟੀਕਲੀ ਡਿਸੀਜ਼ਨ ਅੰਦਰ ਜਿੰਨੀ ਮਰਜ਼ੀ ਆਪਸੀ 'ਚ ਹੋਣੇ, ਉਹ ਕਿਸਾਨ ਅੰਦੋਲਨ ਨੇ ਸਿਖਾਏ ਨੇ। ਜਿੰਨਾ ਸ਼ਾਂਤਮਈ ਰਹਿਣਾ, ਪ੍ਰੋਵੋਕੇਟ ਬਹੁਤ ਕਰਿਆ ਗਿਆ, ਜਾਂਦੇ ਕਿਉਂ ਨਹੀਂ, ਉਹ ਕਿਉਂ ਨਹੀਂ ਕਰਦੇ, ਉਹ ਕਿਉਂ ਨਹੀਂ ਕਰਦੇ, ਇਹਦੇ ਬਾਵਜੂਦ। ਇਸ ਤੋਂ ਅੱਗੇ ਇੱਕ ਗੱਲ ਹੋਰ ਵੱਡੀ ਕਰੀ ਹੈ, ਫੈਡਰਲਿਜ਼ਮ ਦੀ ਜਿਹੜੀ ਡਿਮਾਂਡ ਸੀ ਉਹ ਬਾਕੀ ਸਾਰੇ ਮੰਗ ਕਰਨੀ ਛੱਡ ਗਏ, ਕਾਦੀ ਦਲ ਵੀ ਛੱਡ ਗਿਆ। ਕਿਸਾਨੀ ਅੰਦੋਲਨ ਨੇ ਸਪਸ਼ਟ ਕਿਹਾ ਵੀ ਇਹ ਕਾਨੂੰਨ ਜਿੰਨੇ ਮਰਜ਼ੀ ਬਦਲਾਅ ਕਰੀ ਜਾਣ, ਸਾਨੂੰ ਬਦਲਾਅ ਚਾਹੀਦੀ ਨਹੀਂ, ਇਹ ਖੋਖਾ ਅਸੀਂ ਤੋੜਨਾ ਕਿਉਂਕਿ ਇਹਨਾਂ ਕੋਲ ਅਧਿਕਾਰ ਨਹੀਂ, ਇਹ ਵਾਪਸ ਲੈਣ ਕਾਨੂੰਨ। ਸੋ ਜਿੰਨਾ ਚੰਗੇ ਗੀਤ ਪੈਦਾ ਹੋਏ ਨੇ ਲੋਕਾਂ ਦੇ ਵਿੱਚ, ਗਿਆਨ ਪੈਦਾ ਹੋਇਆ, ਯੂਥ ਨਸ਼ੇ ਘਟੇ ਨੇ, ਇਹ ਨਹੀਂ ਮੈਂ ਕਹਿੰਦਾ ਬੰਦ ਹੋ ਗਏ, ਇੰਨੇ ਡਿਸਿਪਲਿਨ ਨਾਲ ਕੰਮ ਕਰ ਰਿਹਾ ਇਹ ਅੰਦੋਲਨ। ਇਸ ਅੰਦੋਲਨ ਨੇ ਮੁਲਾਜ਼ਮਾਂ ਦੇ ਅੰਦੋਲਨ, ਟੈਂਕੀ 'ਤੇ ਚੜ੍ਹ ਗਏ ਜੀ, ਅੱਗ ਲਾ ਲਾਂਗੇ ਜੀ, ਉੱਥੇ ਉਹ ਕਰ। ਸੋ ਸ਼ਾਂਤਮਈ, ਡਿਸਿਪਲਿਨ ਅਤੇ ਹਰ ਇੱਕ ਦਾ ਗੱਲ ਦਾ ਧਿਆਨ ਕਰਨ ਵਾਲਾ, ਸੁਣਨ ਵਾਲਾ, ਅਤੇ ਲੋਕਾਂ ਦੀਆਂ, ਮੈਂ ਤਾਂ ਕਹਾਂਗਾ ਆਜ਼ਾਦੀ ਦੀ ਦੂਜੀ ਲੜਾਈ ਦੀ ਇੱਕ ਮੁੱਢ ਹੈ। ਚਲੋ ਬਹੁਤ ਧੰਨਵਾਦ ਡਾਕਟਰ ਗਰਗ ਤੁਹਾਡਾ, ਵਸੀਮ ਰਾਜਾ ਤੁਹਾਡਾ ਬਹੁਤ ਧੰਨਵਾਦ, ਡਾਕਟਰ ਗਰਗ ਨੇ ਵੀ ਤੁਹਾਡਾ ਧੰਨਵਾਦ ਕੀਤਾ ਕਿ ਤੁਸੀਂ ਬਹੁਤ ਪੇਸ਼ੈਂਸ ਨਾਲ ਗੱਲ ਕੀਤੀ ਹੈ, ਅਸ਼ਵੀ ਖੜਿਆਲ ਤੁਹਾਡਾ ਬਹੁਤ ਧੰਨਵਾਦ, ਤੁਸੀਂ ਬੜੇ ਚੰਗੇ ਨੁਕਤੇ ਚੁੱਕੇ ਆ, ਹਰਨੇਕ ਸਿੰਘ ਜੀ ਤੁਹਾਡਾ ਬਹੁਤ ਧੰਨਵਾਦ, ਤੁਸੀਂ ਪ੍ਰਾਪਤੀਆਂ ਦੱਸੀਆਂ ਕਿ 10 ਮਹੀਨੇ ਵਿੱਚ ਖੱਟਿਆ ਕੀ ਹੈ, ਕਿਉਂਕਿ ਮੇਰੇ ਤੋਂ ਲੋਕ ਵਾਰ ਵਾਰ ਸਵਾਲ ਪੁੱਛਦੇ ਆ ਕਿ ਕਿਸਾਨ ਆਗੂ ਨੂੰ ਪੁੱਛਿਆ ਜ਼ਰੂਰ ਕਰੋ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੁਕਰੀਆ ਜੀ। ਡਾਕਟਰ ਗਰਗ ਨੇ ਅਖੀਰ ਵਿੱਚ ਗਿਣਾਇਆ ਕਿ ਇਸ ਅੰਦੋਲਨ ਦੀਆਂ ਪ੍ਰਾਪਤੀਆਂ ਕੀ ਹੈਗੀਆਂ, ਅਤੇ ਮੈਨੂੰ ਇਹ ਕਹਿਣ ਵਿੱਚ ਜ਼ਰਾ ਵੀ ਹਿਚਕਚਾਹਟ ਨਹੀਂ ਹੈਗੀ, ਇਸ ਅੰਦੋਲਨ ਤੋਂ ਮੈਂ ਵੀ ਬਹੁਤ ਕੁਝ ਸਿੱਖਿਆ। ਜੇ ਤੁਸੀਂ ਇਸ ਅੰਦੋਲਨ ਵਿੱਚ ਨਹੀਂ ਜਾ ਕੇ ਆਏ, ਜਾਂ ਤੁਸੀਂ ਇਹਦਾ ਹਿੱਸਾ ਨਹੀਂ ਬਣੇ, ਜਾਂ ਤੁਸੀਂ ਇਹਨੂੰ ਦੇਖਿਆ ਨਹੀਂ, ਜਾਂ ਤੁਸੀਂ ਇਸ ਨੂੰ ਕਵਰ ਨਹੀਂ ਕੀਤਾ, ਸ਼ਾਇਦ ਤੁਸੀਂ ਬਹੁਤ ਕੁਝ ਗਵਾ ਲਓਗੇ। ਤੁਹਾਨੂੰ ਅੰਦੋਲਨ ਦੇਖਣਾ ਚਾਹੀਦਾ, ਇਹਦੇ ਵਿੱਚ ਕਮੀਆਂ ਕੀ ਹੈਗੀਆਂ ਉਹਦੇ ਬਾਰੇ ਸਵਾਲ ਕਰਨੇ ਚਾਹੀਦੇ ਆ, ਇਹਦੇ ਵਿੱਚ ਗਲਤ ਕੀ ਹੈਗਾ ਉਹਦੇ ਬਾਰੇ ਤੁਹਾਨੂੰ ਪੁੱਛਣਾ ਚਾਹੀਦਾ, ਸਰਕਾਰਾਂ ਨੂੰ, ਸਿਆਸਤ ਨੂੰ ਸਵਾਲ ਕਰਨੇ ਚਾਹੀਦੇ ਆ, ਉਹ ਕਿਹੜੇ ਪਾਸੇ ਖੜ੍ਹੇ ਹੈਗੇ ਆ। ਇਹ ਸਾਰੇ ਸਵਾਲ ਇਕੱਲੇ ਕਿਸਾਨਾਂ ਦੇ ਨਹੀਂ ਹੈਗੇ, ਤੁਹਾਡੇ ਸਾਡੇ ਸਾਰਿਆਂ ਨਾਲ ਜੁੜੇ ਹੋਏ ਆ।
10 महीने 10 घंटे बंद किस तरह तुरै भारत। किसान कहिंदे आ भारत उस तरह तुर पिया जिहड़ा 50 सालां दे विच नहीं तुर सकदा सीगा। असीं उन्हां नूं दस्सिया कि संघी ढांचा की हुंदा, असीं उन्हां नूं दस्सिया कि बौद्धिक चेतना की हुंदी है, असीं उन्हां नूं दस्सिया कि असेंशियल कम्यूनिटी एक्ट है जिहड़ा उह तुहाडे सारिआं ते लागू हुंदा, कल्ले किसानां लई खतरनाक नहीं हैगा। सरकार दा की जवाब है, सरकार कदों बैठक करेगी, असीं उस दा इंतजार कर रहे हैं। बहुत धन्यवाद।